जस टीवी देख रहे हो तुसी, मैं के पी सिंह तुहाडा स्वागत करता। ग्लोबल डेमोक्रेसी इंडैक्स आया, उस इंडैक्स 165 देशों की सूची में भारत को 10 स्थान का नुकसान होया। इस ते सियासत है, आपो अपने तरीके नाल सवाल जवाब कर रही है, पर इन्हां सवालों जवाबों के विचाले जिहड़ियां 5 कैटेगरीज रखियां गईयां सी उन्हां ते आधारित आंकड़े जारी किए गए। साडा सवाल यह होगा कि उन्हां ते चिंतन करन दी जरूरत है की है कि इस एजेंसी के दावियां नूं असीं मान लीए कि भारत में लोक राज है जां लोकतंत्र है वह कमजोर हो रहा है, जां किहड़े स्तंभ ने यह लोकतंतर कमजोर किया। लोकतंत्र के 4 स्तंभ होंदे आ, 4 थंब होंदे आ, उन्हां विच असीं भी शामिल है। यह भी सवाल करना लाजमी हैगा कि किहड़े थंब ने करके लोकतंत्र कमजोर हो रहा। सवाल यह महत्वपूर्ण पूछा जाएगा कि 10 क्यों होया लोकतंत्र नूं नुकसान। लोकतंत्र की रैंकिंग अज बहस क्यों कर रहे हैं, टू द पॉइंट में तुहानू पॉइंट टू पॉइंट दस दिए क्योंकि इहदे विच ही पॉइंट इंडिया के घटे है। ग्लोबल डेमोक्रेसी इंडैक्स में भारत को तकड़ा झटका लग्या, 165 देशों की सूची में भारत को 10 स्थान का नुकसान होया। EIU यानी द इकोनमिस्ट इंटैलीजेंस यूनिट ने यह आंकड़े जारी किए हैं। साल 2019 के जारी अंकड़ों में 51वें नंबर पर भारत, इस तो पहला स्थिति है जी वो होर तरह से। रैंकिंग में हुए नुकसान की वड्डी वजह नागरिक स्वतंत्रता में गिरावट दर्ज की गई है। ग्लोबल डेमोक्रेसी इंडैक्स 5 कैटेगरी के आधार पर, इन्हें गां होर पैरामीटर वक् वक् है, तकरीबन 60 पैरामीटर है जिन्हें वक् वक् सवाल है। इंडैक्स मुताबिक नुकसदार जमहूरीत की श्रेणी में भारत, यह बहुत अहम पॉइंट हैगा जिहड़ा समझने जरूरत है की है। साल 2018 में 7.23 अंक सन, हुण घट के 6.90 अंक रह गए हैं। सवाल वड्डा इको पूछा जाएगा, वड्डा सवाल यह पूछा जाएगा कि दुनिया की सब तो वड्डी जमहूरीत नूं छोटे छोटे मुल्कां तों सबक सीखना पवेगा। यह सवाल इस करके क्योंकि नॉर्वे वर्गे मुल्क लगातार टॉप ते है, तो सवाल यह पूछना लाजमी हैगा कि 13 सालों के भारत ने लोकतंत्र के पैमाने पर की किया है। उस तो पहला यह जमहूरीत इंडैक्स की इंडैक्स में कितने खड़ी सी, इंडैक्स का जिहड़ा उदों किहड़ा हुंदा सी जां किहड़ा नहीं हुंदा सीगा, उदों किहड़ा पैमाना हुंदा सी, हुण 13 सालों तो इस पैमाने विच किहड़े दाग लगने शुरू हो गए हैं। सवाल वड्डा क्यों पूछा जाएगा, एक बार फिर दस दवां कि दुनिया की सब तो वड्डी जमहूरीत नूं छोटे छोटे मुल्कों तो सबक सीखना पवेगा। पैनल साडा मौजूद हैगा, उन्हां दा तारुफ करा रहा डॉक्टर पहला गर्ग एक्टिविस्ट ने। गर्ग साहब तुहाडा बहुत स्वागत है। हरजीत सिंह भुल्लर भारतीय जनता पार्टी बुला रहे, भुल्लर साहब तुहाडा बहुत स्वागत है। सुखदेव सिंह रोपड़ कांग्रेस से बुला रहे, रोपड़ साहब तुहाडा बहुत स्वागत है। जगतार सिंह संघेड़ा आम आदमी पार्टी बुला रहे, संघेड़ा साहब तुहाडा बहुत स्वागत है। मेरी पहले ही सारे पैनलिस्ट नूं गुजारिश है कि यह बहुत संजीदा डिबेट मंगती है, तो कृपा करके एक दूजे के तर्क दे विच जां एक दूजे के आर्गूमेंट विच बोलिया ना जाए। मैं बोलूंगा, मैनूं माफ़ कर दिओ। सवाल सब तो वड्डा हरजीत सिंह भुल्लर तुहानूं करना चाहूँगा, भुल्लर साहब 2018 में जिहड़े साढ़े अंक सीगे हुण घट के 6.90 अंक रह गए। इन अंकों के आधार पर भारत की जमहूरीत है जिहड़ी, वो सियासी जानकार जां संविधान समझण वाले जां लोकतंत्र समझण वाले वो ये कह रहे हैं कि भारत तानाशाही वल वध रहा, तुसीं की कहना चाहुंदे? देखो इस तरह है कि पिछले जिहड़े टाइम दे विच जिस तरह जिहड़े लटके हुए मुद्दे सीगे उन्हां नूं हल करन दी कोशिश की गई है, और उन्हें हल करने वास्ते कुछ सख्त और कुछ नरम जिहड़े रवैये जिहड़े अपनाउण दी कुछ जिहड़ी जरूरत सी सरकार दी उन्होंने लागू किया गया। और उहदे नाल अगर किसी नूं इह लगता है कि जमहूरीयत दा कोई इत्थे कतल हो रहा है तो बिल्कुल गलत है। डेमोक्रेसी बिल्कुल हैगी है, इत्थे किसे दे जो कतलेआम कदी पहलां हुंदियां रहियां ने जां जिस तरीके नाल पहलां इत्थे धक्के हुंदे रहे आ उहो जिहा पिछले 6 साल दे विच जां 5 सालां दे विच कोई सुणन नूं नहीं मिलिया भी इहो जिहा कोई धक्का होया किसे नाल। और मेरा यह मनना है जिन्हां नाल आपां गल कर रहे तुसीं नॉर्वे की गल की है, नॉर्वे का और इत्थों का बहुत वड्डा डिफरेंस है, एक आबादी का डिफरेंस है, स्टेटा अलग अलग ने, लैंग्वेज अलग अलग है, धर्म अलग अलग ने, कास्टिज़म हैगा, बहुत सारिया चीज़ा ने इत्थे। और आपां एक छोटे जे कंट्री दे विच जिथे इको ही लैंग्वेज है, इको ही धर्म है, इको ही सारा हैगा, उन्हूं आपां कहीए भी उन्हां नालों अहीं बहुत थले चले गए। तुसीं उन्हां कंट्रीज़ नाल कंपैरिजन करके देखो जिहड़े एक धर्म के होंदे होए कहते ना करिए पाकिस्तान बंगलादेश ना कहते ना कंपैरिजन करो, देखो तुसी उपर वाल नु क्यों नहीं सोचते, तुसी हमेशा नेड़े तेड़े सोचते हो, तुसी अमेरिका नहीं कर लो, तुसी अमेरिका नहीं कर लो, तुसी होर कंट्रीज ना कर लो, तुसी यूके नाल करके देख लो तुसी कंपैरिजन वी की डेमोक्रेसी है किसे नु। लोकतंत्र मुल्कां दी असीं गल करदे सदे सिर उपर, विरोधी होण दे नाते सवाल ना करियो क्योंकि हुण तुहाडा सवाल आ टुकड़े टुकड़े गैंग ते आके रुक जाएगा, मैं उह सवाल नहीं लैणा चाहुंदा। सवाल है सदेव सिंह रोपड़,
लोकतंत्र दे विच सब तो वड्डे जिहड़े चार थंब हुंदे आ उन्होंने काम करना हुंदा है, उहदे विच तुसीं वी इक थंब वजों काम करदे हो, तुहाडी वजह करके ये नुकसान होया जां जिहड़ी लकीर तुसीं खिच्ची सी उस लकीर उन्होंने लंबा किया ते नुकसान वधदा वधदा इत्थों तक आ गया। नहीं देखो असी जिहड़ी कोई लकीर कोई इदां दी नहीं खिच्ची जिहदे नाल कि लोकतंत्र नूं नुकसान हुंदा होवे। देखो जो वह रिपोर्ट आई है उहदे विच बकायदा तौर पर एलैबोरेट होया और मैं उहदे विच उन्होंने सी ए नूं भी मुद्दा रखिया, एन आर सी नूं भी मुद्दा रखिया, ठीक है ना, उन्होंने कश्मीर नूं जम्मू एंड कश्मीर नूं तोड़न का भी मुद्दा रखिया। तो उहदे विच देखो गल इक हैगा भी जदों लोकतंत्र की उदों जदों घाण की आपां जदों गल करदे आं उहनूं आपां की मन्नीए भी एक असी स्टेट नूं तोड़ के यूनियन टेरेटरी बना दिंदे आ, ठीक है, और वह भी विदाउट रेजोल्यूशन भी कोई असैम्बली का रेजोल्यूशन नहीं उस तो बिना असी उहनूं बना दिंदे आ। तुसीं समर्थन करदे पे हुण दा, तुसीं उस तों बाद फिर बदल क्यों गए? नहीं असी उहदा कोई समर्थन नहीं करदे, हाँ। असी बिल्कुल उसके साडा स्पष्ट उहदे खिलाफ स्टैंड है। और दूजी गल जिस तरीके दे नाल देखो इन्होंने सी ए लेके आंदा धर्म आधारित, उस तों बाद की होया भी अज भी तुसीं एरोगेंसी देखो कोई भी जमहूरीयत चलती है उस जमहूरीयत दे विच डायलॉग हुंदा है, तुसीं कोई एजिटेशन करदे ने एजिटेशन करन वालिआं दा हक बणदा, सरकारां दा हक बणदा हुंदा, इहनां जे सरकार सही हुंदी उहनां नूं बिठा के समझावे ते नहीं हुंदी तां आपां उहनूं जिहड़ी हैगा आपणा उहनां दी गल नूं मन लिया जावे। बट साडा जिहड़ा होम मिनिस्टर है उह इन्ना एरोगेंट हो के कहिंदा भी जो असीं करता उहदे तों असीं एक इंच पासे नहीं हुंदे, असीं ते असीं कोई गल नहीं करनी, असीं इहदे कोई बात नहीं करनी। ਸਾਡੇ ਦੇਸ਼ ਦੀਆਂ 32 32 33 33 ਯੂਨੀਵਰਸਿਟੀਆਂ ਬੰਦ ਹੋ ਜਾਣ, ਯੂਨੀਵਰਸਿਟੀਆਂ ਦੇ ਵਿੱਚ ਤਸ਼ੱਦਦ ਹੋਵੇ, ਫਿਰ ਡੈਮੋਕ੍ਰੇਸੀ ਦਾ ਘਾਣ ਤਾਂ ਉਹ ਹੈਗਾ ਹੀ ਹੈ। ਜਗਤਾਰ ਸਿੰਘ ਜਿਹੜਾ ਤੁਹਾਨੂੰ ਇਉਂ ਲੱਗਦਾ ਕਿ ਜਿਹੜੇ ਸਾਡੇ ਨਾਗਰਿਕ ਹੈਗੇ ਉਹਨਾਂ ਦੇ ਅਧਿਕਾਰ ਹੈ ਖੋਏ ਜਾ ਰਹੇ ਇਸ ਕਰਕੇ ਨੁਕਸਾਨ ਹੋ ਰਿਹਾ? ਦੇਖੋ ਜੀ ਇਹ ਜਿਹੜਾ ਇੰਡੈਕਸ ਹੈ ਵੀ ਕਹਿ ਰਿਹਾ, ਮੈਨੂੰ ਹੁਣ 2 ਮਿੰਟ ਦੇ ਦਿਓ ਬੋਲਣ ਲਈ। ਮੈਂ ਚਲੋ ਕਿਸੇ ਸੀ ਏ ਦਾ ਜਾਂ ਰਜਿਸਟਰ ਰਜਿਸਟਰ ਜਾਂ ਜਿਹੜੇ ਗੱਲਾਂ ਬਾਤਾਂ ਉਹ ਚੱਲਦੀਆਂ ਉਹਨਾਂ ਦੀ ਗੱਲ ਨਹੀਂ ਕਰਦਾ, ਮੈਂ ਓਵਰਆਲ ਇਨ ਜਨਰਲ ਦੱਸੂੰਗਾ ਵੀ ਕਿਸ ਤਰ੍ਹਾਂ ਇਹ ਕੰਮ ਥੱਲੇ ਨੂੰ ਜਾ ਰਿਹਾ ਆ। ਚਾਰ ਥੰਮ ਤੁਸੀਂ ਜਿਹੜੇ ਕਿਹਾ ਇਹ ਤਾਂ ਚਲੋ ਕੈਟਾਗਰੀ 'ਚ ਬਣ ਗਈਆਂ ਨਾ, ਅਦਰਵਾਈਜ਼ ਰਾਜਾ ਸ਼ਾਹੀ ਤੋਂ ਆਪਾਂ ਡੈਮੋਕ੍ਰੇਸੀ ਵੱਲ ਕਿਉਂ ਆਏ ਹਾਂ? ਕਿਉਂਕਿ ਇੱਕ ਹੱਥ 'ਚ ਪਾਵਰ ਕੰਸਨਟ੍ਰੇਟ ਨਹੀਂ ਹੋਣੀ ਚਾਹੀਦੀ, ਅਤੇ ਹੁਣ ਪਾਵਰ ਜੇ ਚਾਰ ਥਾਵਾਂ 'ਤੇ ਆ, ਉਹ ਜੁਡੀਸ਼ਰੀ ਹੋ ਗਈ ਜਾਂ ਐਡਮਿਨਿਸਟ੍ਰੇਸ਼ਨ ਹੋ ਗਈ ਜਾਂ ਇੱਕ ਪਾਰਲੀ ਆਪਣਾ ਲੈਜਿਸਲੇਸ਼ਨ ਹੋ ਗਈ ਅਤੇ ਮੀਡੀਆ ਹੋ ਗਿਆ, ਹੈਂਜੀ ਲੈਜਿਸਲੇਟਰ ਜਿਹੜੇ ਆ ਲੈਜਿਸਲੇਟਰ ਅਤੇ ਅਫਸਰਸ਼ਾਹੀ ਜਿਹੜੀ ਆ ਉਹ ਤਾਂ ਕਲੈਬੋਰੇਟ ਕਰ ਗਏ ਕਰਪਸ਼ਨ ਦੇ ਨਾਮ 'ਤੇ, ਪਾਵਰ ਦੇ ਨਾਮ 'ਤੇ, ਇੱਕ ਤਰ੍ਹਾਂ ਨਾਲ ਅਨਅਫੀਸ਼ੀਅਲ ਕਲੈਬੋਰੇਸ਼ਨ ਹੋਈ ਹੋਈ ਆ ਇਹਨਾਂ ਦੋਨਾਂ ਤਰ੍ਹਾਂ ਦੀ। ਦੂਸਰੇ ਪਾਸੇ ਵੀ ਉਹਦਾ ਸੇਕ ਜਾ ਰਿਹਾ ਆ, ਈਵਨ ਜੁਡੀਸ਼ਰੀ ਤੱਕ ਵੀ ਆਪਣੀਆਂ ਆਪਣੇ ਮਨਮਰਜ਼ੀ ਨਾਲ ਨਿਯੁਕਤੀਆਂ ਕਰਕੇ ਜਿਹੜੇ ਉਹ ਇੰਸਟੀਚਿਊਟਸ ਨੇ ਉਹਨਾਂ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀ ਪਾਵਰ ਬੇਸਿਕਲੀ ਸੈਂਟਰਲਾਈਜ਼ ਫੇਰ ਹੋ ਰਹੀ ਹੈ ਡੀਸੈਂਟਰਲਾਈਜ਼ ਹੋਣ ਦੀ ਬਜਾਏ, ਅਦਰਵਾਈਜ਼ ਸਲਾਈਸਿਸ ਨੇ ਨਾ ਵੱਖ ਵੱਖ ਵਰਟੀਕਲ ਵੀ ਅਤੇ ਹੋਰੀਜੈਂਟਲ ਵੀ, ਪਿੰਡ ਪੱਧਰ ਤੱਕ ਕੰਜ਼ਿਊਮਰ ਤੱਕ ਕਮਜ਼ੋਰ ਹੋਣੇ ਸ਼ੁਰੂ ਹੋਏ ਆ। ਦੇਖੋ ਹੁਣ ਜ਼ਿਆਦਾ ਹੋਏ ਆ ਪਿਛਲੇ ਇੱਕ ਸਾਲ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਇੱਕ ਸਾਲ ਤੋਂ, ਜਿਹਦਾ ਸਿਹਰਾ ਬੀਜੇਪੀ ਨੂੰ ਜਾਂਦਾ ਆ। ਬੀਜੇਪੀ ਜਿਹੜੀ ਇੱਕ ਨੋਨ ਫਿਰਕਾ ਪ੍ਰਸਤ ਪਾਰਟੀ, ਸਭ ਤੋਂ ਵੱਡੀ ਫਿਰਕਾ ਪ੍ਰਸਤ ਪਾਰਟੀ ਹੈ ਇੰਡੀਆ ਦੀ, ਪਹਿਲਾਂ ਇਹਨਾਂ ਕੋਲ ਇੰਨੀ ਮਜੋਰਿਟੀ ਨਹੀਂ ਸੀਗੀ, ਉਦੋਂ ਇਹ ਇੰਨਾ ਨੁਕਸਾਨ ਨਹੀਂ ਕਰ ਸਕੇ। ਕਿਸੇ ਵੇਲੇ CPM ਦੇ ਜਿਹੜੇ ਲੀਡਰ ਨੇ ਹਰਕ੍ਰਿਸ਼ਨ ਸਿੰਘ ਸੁਰਜੀਤ ਲੀਡਰ ਰਹੇ ਨੇ, ਹੁਣ ਹੈ ਨਹੀਂ ਗੇ ਇਸ ਦੁਨੀਆ 'ਚ, ਉਹ ਇਸ ਗੱਲ ਨੂੰ ਬੜੀ ਮੁਹਾਰਤ ਨਾਲ ਇਹਨਾਂ ਨੂੰ ਥੋੜ੍ਹੀ ਜਿਹਾ ਪਿੱਛੇ ਧੱਕਣ 'ਚ ਕਾਮਯਾਬ ਰਹਿੰਦੇ ਰਹੇ ਆ। ਇਹਨਾਂ ਦੀ ਜਿਹੜੀ ਫਿਰਕਾ ਪ੍ਰਸਤੀ ਦੇ ਫੀਅਰ ਦੇ ਵਿੱਚ ਹੋਰ ਕਈ ਤਰ੍ਹਾਂ ਕਲੈਬੋਰੇਟ ਕਰਦੀਆਂ ਰਹੀਆਂ ਵੀ ਇਹਨਾਂ ਨੂੰ ਪਾਵਰ ਤੋਂ ਬਾਹਰ ਰੱਖਿਆ ਜਾਵੇ, ਜਾਂ ਇਹਨਾਂ ਦੀ ਜੇ ਸਰਕਾਰ ਬਣੀ ਵੀ ਆ ਤਾਂ ਕੁਛ ਹੋਰ ਲੋਕਾਂ ਨੂੰ NDA ਬਣਾ ਕੇ ਜਾਂ ਕੁਛ ਹੋਰ ਇੱਦਾਂ ਗਰੁੱਪ ਬਣਾ ਕੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਬੈਲੈਂਸ ਰਹਿ ਜਾਂਦਾ ਸੀਗਾ। ਹੁਣ ਇਹ ਐਬਸੋਲਿਊਟ ਮੈਜੋਰਿਟੀ 'ਚ ਆ ਗਏ ਆ, ਜੋ ਪਿਛਲੇ ਸਾਲ ਤੋਂ ਜਾਂ ਪਿਛਲੇ 5 ਸਾਲ 'ਚ ਵੀ ਭੁੱਲਰ ਸਾਹਿਬ ਮੇਰੇ ਵੀਰ ਤਾਂ ਕਹਿ ਰਿਹਾ ਕੁਛ ਹੋਇਆ ਨਹੀਂ ਹੈ, ਲੋਕਾਂ ਦੇ ਕਿਚਨ ਤੱਕ ਲੋਕਾਂ ਦੇ ਬੈਡਰੂਮ ਤੱਕ ਤਾਂ ਝਾਤੀਆਂ ਮਾਰੀਆਂ ਜਾ ਰਹੀਆਂ, ਕਿਹੜੇ ਪਤੀਲੇ 'ਚ ਕੀ ਬਣ ਰਿਹਾ ਅਤੇ ਕਿਹੜਾ ਕੀ ਖਾ ਰਿਹਾ। ਲੋਕਲ ਇੰਡੀਪੈਂਡੈਂਸ ਜਿਹੜੀ ਇੱਕ ਨਾਗਰਿਕ ਦੀ ਉਹ ਵੀ ਖਤਰੇ 'ਚ ਪਈ ਹੋਈ ਆ, ਘੱਟ ਗਿਣਤੀਆਂ ਤਾਂ ਹੁਣ ਖਤਰੇ 'ਚ ਆ ਹੀ ਰਹੀਆਂ, ਇੱਕ ਸਾਲ ਤੋਂ ਜ਼ਿਆਦਾ ਹੱਥ ਚੱਕ ਲਈ ਆ। ਬਸ ਮੇਰਾ ਮੈਂ ਥੋੜ੍ਹਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਕ ਮੁਲਕ ਹੈ ਖੈਰ, ਇਸ ਮੁਲਕ ਦੇ ਵਿੱਚ ਜੇ ਇਹੋ ਜਿਹੇ ਸਵਾਲ ਆਉਂਦੇ ਆ ਕਿ ਇਸ ਇੰਡੈਕਸ 'ਤੇ ਇੰਨੇ ਚਿੰਤਨ ਦੀ ਜ਼ਰੂਰਤ ਹੈਗੀ ਆ, ਜੇ ਇਸ ਇੰਡੈਕਸ ਨੂੰ ਉਹਨਾਂ ਇੰਡੈਕਸ ਵਾਂਗੂ ਹੀ ਸਮਝ ਲਿਆ ਜਾਵੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈਗਾ ਕਿ ਇਹ ਪੱਛਮੀ ਪ੍ਰਭਾਵ ਹੇਠ ਬਣਾਏ ਗਏ ਆ, ਸਾਡੇ ਵਿਰੋਧੀਆਂ ਨੇ ਇਹ ਇੰਡੈਕਸ ਤਿਆਰ ਕੀਤੇ ਆ, ਉਸ ਪ੍ਰਭਾਵ ਵਿੱਚ ਇਸ ਇੰਡੈਕਸ ਨੂੰ ਛੱਡਣਾ ਚਾਹੀਦਾ ਜਾਂ ਇਸ ਇੰਡੈਕਸ 'ਤੇ ਚਿੰਤਨ ਕਰਨ ਦੀ ਜ਼ਰੂਰਤ ਹੈਗੀ ਆ। ਦੱਸ ਕਿਉਂ ਹੋਇਆ ਲੋਕਤੰਤਰ ਨੁਕਸਾਨ? ਬ੍ਰੇਕ ਤੋਂ ਬਾਅਦ ਵਾਪਸ ਆ ਕੇ ਡਾਕਟਰ ਗਰਗ ਤੋਂ ਇਹ ਸਭ ਕੁਝ ਸਮਝਣ ਦੀ ਕੋਸ਼ਿਸ਼ ਕਰੂੰਗਾ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਨੂੰ ਛੋਟੇ ਛੋਟੇ ਮੁਲਕਾਂ ਤੋਂ ਸਬਕ ਸਿੱਖਣਾ ਪਵੇਗਾ,
165 ਦੇਸ਼ਾਂ ਤੇ 2 ਸ਼ਾਸਿਤ ਖੇਤਰ ਹੈ ਉਹਨਾਂ ਦੇ ਆਧਾਰ ਤੇ ਰੈਂਕਿੰਗ ਹੈ ਕੀ ਹੈ ਤੇ ਇਹਨਾਂ ਰੈਂਕਿੰਗ ਦੇ ਵਿੱਚ ਭਾਰਤ ਨੁਕਸਦਾਰ ਸ਼੍ਰੇਣੀ ਵਿੱਚ ਪਾਇਆ ਗਿਆ ਹੈ ਡਾਕਟਰ ਕਰਕੇ ਇਸ ਇੰਡੈਕਸ ਤੇ ਇਹਨਾਂ ਚਿੰਤਨ ਦੀ ਜ਼ਰੂਰਤ ਹੈ ਕੀ ਹੈ ਇਹਨੀ ਡਿਬੇਟ ਦੀ ਜ਼ਰੂਰਤ ਹੈ ਕੀ ਹੈ ਜਾਂ ਇਸ ਇੰਡੈਕਸ ਨੂੰ ਉਵੇਂ ਸਮਝ ਲਿਆ ਜਾਵੇ ਕੋਈ ਗੱਲ ਨਹੀਂ ਇਹ ਪੱਛਮੀ ਪ੍ਰਭਾਵ ਹੇਠ ਹੈਗਾ ਉਹਨਾਂ ਨੂੰ ਕੀ ਪਤਾ ਗਰਾਊਂਡ ਰਿਐਲਿਟੀ ਕੀ ਹੈਗੀ ਹੈ ਦੇਖੋ ਪਹਿਲੀ ਗੱਲ ਹੈ ਇਹ ਜਿਹੜਾ ਸੂਚਕ ਹੈ ਇਹ ਬਹੁਤ ਹੀ ਮਹੱਤਵਪੂਰਨ ਹੈ ਅੱਜ ਦੁਨੀਆ ਇੱਕ ਗਲੋਬ ਹੈ ਅਤੇ ਦੁਨੀਆ ਦੇ ਵਿੱਚ ਵਿਗਿਆਨ ਇਹ ਅੰਕੜਾ ਵਿਗਿਆਨ ਦਾ ਹਿੱਸਾ ਇਕਨੋਮਿਕਸ ਵਾਲਿਆਂ ਨੇ ਕਰੀ ਹੈ ਸਰਵੇ ਅੰਕੜਾ ਵਿਗਿਆਨ ਪੂਰੀ ਦੁਨੀਆ ਦੀ ਸਾਂਝੀ ਵਿਗਿਆਨ ਹੈ ਇਹ ਕੋਈ ਐਂ ਨਹੀਂ ਹੈ ਵੀ ਇੱਕ ਵਜੇ ਪੱਛਮ ਦੀ ਹੈ ਇਹ ਪੂਰਬ ਦੀ ਹੈ ਸਾਇੰਸ ਜਿਹੜੀ ਪੱਛਮ ਜਾਂ ਪੂਰਬ ਦੀ ਨਹੀਂ ਜੇ ਸਾਇੰਸ ਪੱਛਮ ਪੂਰਬ ਦੀ ਹੈ ਫਿਰ ਤੁਹਾਡੇ ਕੋਲ ਟੀ ਵੀ 2 ਵੀ ਨਹੀਂ ਹੋਣੇ ਚਾਹੀਦੇ ਕਿਉਂਕਿ ਕਿਹੜਾ ਹਿੰਦੁਸਤਾਨ 'ਚ ਇਹ ਸਾਇੰਸ 'ਤੇ ਵਿਸ਼ਵਾਸ ਕਰਨਾ ਚਾਹੀਦਾ ਸਾਰੀ ਸਾਇੰਸ ਹੈ ਜਿਹੜੀ ਅਤੇ ਇੱਕ ਸਾਡੇ ਮੋੜਾ ਦੇਣ ਦਾ ਇੱਕ ਤੌਰ ਤਰੀਕਾ ਵੀ ਇਹ ਤਾਂ ਪੱਛਮ ਦਾ ਜੀ ਤੁਸੀਂ ਸੱਭਿਆਚਾਰ ਦੀ ਗੱਲ ਕਰ ਸਕਦੇ ਹੋ ਵੀ ਪੱਛਮ ਦਾ ਹੈ ਪਹਿਰਾਵੇ ਦੀ ਗੱਲ ਕਰ ਸਕਦੇ ਹੋ ਤੁਸੀਂ ਵਿਗਿਆਨ ਨੂੰ ਪੱਛਮ ਦੀ ਪੂਰਬ ਦੀ ਵਿਗਿਆਨ ਕਦੀ ਪੱਛਮ ਪੂਰਬ ਦੀ ਨਹੀਂ ਹੋਈ ਸੋ ਇਸ ਕਰਕੇ ਇੱਕ ਤਾਂ ਇਹ ਗੱਲ ਮਾੜੀ ਦੂਜੀ ਗੱਲ ਇਹ ਹੈ ਵੀ ਜਦ ਜਿਹੜੀ ਜਮਹੂਰੀਅਤ ਹੈ 2 Ds ਤੋਂ ਬਗੈਰ ਡੈਮੋਕ੍ਰੇਸੀ ਵਿਦ ਡਿਸੈਂਟ ਜਿੱਥੇ ਤੁਹਾਡਾ ਮਤਭੇਦ ਨਹੀਂ ਹੈ ਜਿੱਥੇ ਤੁਹਾਨੂੰ ਕੋਈ ਇਹ ਕਹਿਣ ਵਾਲਾ ਨਹੀਂ ਵੀ ਨਹੀਂ ਤੁਸੀਂ ਗਲਤ ਕਹਿੰਦੇ ਹੋ ਉਦੋਂ ਡੈਮੋਕ੍ਰੇਸੀ ਸੱਦੇ ਜਾਂਦੀ ਹੈ ਮੈਂ ਥੋੜ੍ਹੀਆਂ ਜਿਹੀਆਂ 2 ਇਸ ਦੀਆਂ ਉਦਾਹਰਨਾਂ ਦਿਓ ਛੋਟੀ ਛੋਟੀਆਂ ਪਹਿਲੇ ਇਹ ਕਿ ਦੇਸ਼ ਜਦ ਆਜ਼ਾਦ ਹੋਇਆ ਪੰਡਿਤ ਨਹਿਰੂ ਖੜ੍ਹੇ ਹੋਏ ਰਾਮ ਮਨੋਹਰ ਲੋਹੀਆ ਨੇ ਚਿੱਠੀ ਲਿਖੀ ਪੰਡਿਤ ਨਹਿਰੂ ਨੂੰ ਕਿ ਮੈਂ ਖੜ੍ਹਾ ਹੋ ਰਿਹਾ ਜਵਾਹਰ ਤਾਂ ਕਿ ਕੋਈ ਇਹ ਨਾ ਕਹੇ ਕਿ ਜਵਾਹਰ ਦੇ ਖਿਲਾਫ਼ ਕੋਈ ਖੜ੍ਹਾ ਹੀ ਨਹੀਂ ਹੁੰਦਾ ਸੀ ਚੋਣ 'ਚ ਮੈਨੂੰ ਪਤਾ ਮੈਂ ਹਾਰਨਾ ਉਹ ਹਾਰ ਗਏ ਫਿਰ ਜਵਾਹਰ ਲਾਲ ਨੇ ਚਿੱਠੀ ਲਿਖੀ ਕਿ ਲੋਹੀ ਰਾਮ ਮਨੋਹਰ ਰਾਮ ਤੇਰੇ ਬਿਨਾਂ ਲੋਕ ਸਭਾ ਚੰਗੀ ਨਹੀਂ ਲੱਗਦੀ ਮੈਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਮੈਨੂੰ ਜਵਾਹਰ ਕਹਿ ਕੇ ਟੋਕ ਸਕਣ ਆਸਾਮ 'ਚੋਂ ਅਸੀਂ ਸੀਟ ਖਾਲੀ ਕਰਾ ਰਹੇ ਹਾਂ ਤੈਨੂੰ ਉੱਥੇ ਜਾਣ ਦੀ ਲੋੜ ਨਹੀਂ ਸਿਰਫ ਕਾਗਜ਼ ਸਾਈਨ ਕਰਨੇ ਨੇ ਇਹ ਜਿਤਾਉਣਾ ਸਾਡੀ ਜ਼ਿੰਮੇਵਾਰੀ ਹੈ ਤੂੰ ਆਉਣਾ ਮੈਂ ਤੈਨੂੰ ਬੇਨਤੀ ਕਰਦਾ ਇਹ ਸੀ ਡੈਮੋਕ੍ਰੇਸੀ ਇਹ ਹੈ ਡੈਮੋਕ੍ਰੇਸੀ ਜਦ ਤੁਸੀਂ ਕਬੀਰ ਸਾਹਿਬ ਦੀ ਇੱਕ ਉਦਾਹਰਨ ਦਊਂਗਾ ਕਬੀਰ ਸਾਹਿਬ ਦੀ ਬੜੀ ਤਰੀਫ ਹੋਣ ਲੱਗੀ ਜਿਵੇਂ ਅੱਜ ਲੋਕ ਡਰਦੇ ਨੇ ਉਦੋਂ ਡਰਦੇ ਨਹੀਂ ਸੀ ਉਹ ਤਰੀਫ ਕਰਦੇ ਸੀ ਕਬੀਰ ਸਾਹਿਬ ਨੇ ਆਪਣਾ ਸਾਨੂੰ ਪਤਾ ਹੀ ਹੈ ਜੋ ਸਾਂਗ ਰਚਿਆ ਅਤੇ ਉਹਦੇ 'ਤੇ ਇੱਕ ਸ਼ਲੋਕ ਉਹਨਾਂ ਨੇ ਲਿਖਿਆ ਜਦ ਉਹਨਾਂ ਦੇ ਅਨੰਦ ਭਗਤ ਕਹਿਣ ਲੱਗੇ ਵੀ ਇਹ ਤੁਹਾਡੀ ਨਿੰਦਾ ਹੀ ਬੜੀ ਕਰੀ ਜਾਂਦਾ ਹੁਣ ਹਰੇਕ ਹੀ ਜਣਾ ਖਾਣਾ ਹੀ ਟੁੱਕ ਜਾਂਦਾ ਉਹ ਕਹਿੰਦੇ ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਮੋਹ ਕੋ ਲੋਗ ਰੇ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਕ ਹੈ ਸੋ ਹਮਰਾ ਮੀਤ ਨਿੰਦਕ ਮੇ ਹੈ ਹਮਰਾ ਚੀਤ ਯਾਨੀ ਕਿ ਜਿਹੜਾ ਆਲੋਚਨਾ ਕਰਦਾ ਉਹਦਾ ਧਿਆਨ ਰੱਖੀਦਾ ਜੇ ਤੁਸੀਂ ਆਲੋਚਨਾ ਵਾਲੇ ਦਾ ਧਿਆਨ ਨਹੀਂ ਰੱਖਦੇ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਅੱਛਾ ਇਹ ਅਗਲੀ ਗੱਲ ਇਹ ਹੈ ਐਡੀ ਵੱਡੀ ਡੈਮੋਕ੍ਰੇਸੀ ਜਾਣ ਤੋਂ ਪਹਿਲਾਂ ਲਾੜੋ ਇੱਕ ਮਿਸਤਰੀ ਹੈ ਉਹਨੂੰ ਐਂ ਥੋੜ੍ਹਾ ਨਹੀਂ ਹੁੰਦਾ ਵੀ ਉਹਨੂੰ ਪਤਾ ਹੀ ਨਹੀਂ ਵੀ ਕੰਧ ਠੀਕ ਜਾ ਰਹੀ ਹੈ ਉਹ ਵਾਰ ਵਾਰ ਅਮਰੀ ਪਰੰਬੋ ਉਲਾਉਂਦਾ ਸਾਲ ਜੀ ਨੂੰ ਕਹਿੰਦੇ ਆ ਫਿਰ ਹਰ ਉਹ ਸੂਤ ਬੰਨ ਕੇ ਰੱਖਦਾ ਫਿਰ ਉਹ ਗਜ ਨਾਲ ਦੇਖਦਾ ਫਿਰ ਉਹ ਲੈਵਲ ਦੇਖਦਾ ਵੀ ਇਹ ਕੌਲਾ ਸਿੱਧਾ ਇੱਕ ਉੱਤੋਂ ਜਾ ਕੇ ਡਿੱਗੀ ਨਾ ਪਵੇ ਅੱਜ ਸਾਡੇ ਹਿੰਦੁਸਤਾਨ ਦੀ ਡੈਮੋਕ੍ਰੇਸੀ ਇਸ ਪਾਸੇ ਨੂੰ ਜਾ ਰਹੀ ਹੈ ਕਿ ਇਹਦੇ ਚਾਰੇ ਥੰਮ ਇੰਨੇ ਜਰਜਰ ਆ ਗਏ ਇਹ ਕੋਈ ਐਂ ਨਹੀਂ ਰਹੇ 4-5 ਸਾਲਾਂ 'ਚ ਪਰ ਇਸ ਸਾਲ 'ਚ ਬਹੁਤ ਜ਼ਿਆਦਾ ਜਰਜਰ ਆ ਗਏ ਕਿ ਜਿਹੜਾ ਪ੍ਰੈਸ ਵਾਲਾ ਬੋਲਦਾ ਸੋਸ਼ਲ ਮੀਡੀਆ 'ਤੇ ਬੈਨ ਕਰ ਦਿਉ ਜਿਹੜਾ ਬੋਲਦਾ ਉਹਨੂੰ ਅੰਦਰ ਕਰ ਦਿਉ ਕੁੱਟ ਦਿਉ ਮਾਰ ਦਿਉ ਕਤਲ ਤੱਕ ਕਰ ਦਿਉ ਪਤਾ ਨਾ ਲੱਗਣ ਦਿਓ ਲੋਕਾਂ 'ਤੇ ਕੰਬਲ ਖੋਲੋ ਰੋਟੀਆਂ ਖੋਲੋ ਜਿਹੜੇ ਵਿਰੋਧ ਤਾਂ ਕਰ ਰਹੇ ਨੇ ਉਹ ਭਾਈ ਵਿਰੋਧ ਤਾਂ ਕਰਨ ਦਾ ਹੱਕ ਨੂੰ ਤਾਂ ਇੰਨਾ ਤੁਸੀਂ ਨਾ ਕਰੋ ਯੂਨੀਵਰਸਿਟੀ ਵੜ ਕੇ ਨਕਾਬ ਪੋਸ਼ ਬੰਦੇ ਭੇਜ ਕੇ ਕੁਟਵਾਈ ਕਰਾ ਦਿਉ ਕਮਰੇ ਚੁਣ ਚੁਣ ਕੇ ਇਸ ਤੋਂ ਵੱਡਾ ਡੈਮੋਕ੍ਰੇਸੀ ਦਾ ਕਤਲ ਨਹੀਂ ਹੋ ਸਕਦਾ ਇਹ ਡੈਮੋਕ੍ਰੇਸੀ ਦਾ ਕਤਲ ਮੈਂ ਜੇ NRC NPR ਜਾਂ CA ਕੀ ਕਰੇਗਾ ਉਸ 'ਚ ਨਹੀਂ ਜਾ ਰਿਹਾ ਇਹ ਆਪਣੇ ਆਪ 'ਚ ਰੋਜ਼ ਜੋ ਹੋ ਰਿਹਾ ਸਾਡੇ ਉਹਦਾ ਇੰਪੈਕਟ ਹੈ ਇਸ ਇੰਡੈਕਸ 'ਤੇ ਕਿਹਦਾ NPR ਤੇ NRC ਉਹਨਾਂ ਦਾ ਹੈਗਾ ਮੈਂ ਅਜੇ ਉਹਨਾਂ 'ਚ ਨਹੀਂ ਗਿਆ ਮੈਂ ਤਾਂ ਇਹ ਗਿਆ ਵੀ ਸੁਪਰੀਮ ਕੋਰਟ ਦੇ ਜੱਜਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਉਹਦਾ ਇੰਪੈਕਟ ਵੀ ਹੈ ਉਹਦਾ ਵੀ ਹੈਗਾ ਪਰ ਉਹਨਾਂ ਨੇ ਸਰਕਾਰ ਦੇ ਕੰਮਕਾਜ ਦਾ ਇੰਪੈਕਟ ਵੀ ਹੈ ਬਿਲਕੁਲ ਸਾਰਿਆਂ ਦਾ ਹੈ ਪਰ ਉਹ ਜੱਜਾਂ ਨੇ ਤਾਂ ਜੀ ਕਰੀ ਸੀ ਉਹ ਜਾਂ ਸਾਡੇ ਸਾਹਮਣੇ ਆ ਗਿਆ ਜੋ ਕੁਛ ਹੋਇਆ ਪਰ ਵੱਡਾ ਇੰਪੈਕਟ ਜਿਹੜਾ ਹੈ ਉਹ ਇਹ ਪਹਿਲੀ ਗੱਲ ਸਰਕਾਰ ਦਾ ਜੋ ਕੰਮਕਾਜ ਹੈ ਟੋਟਲ ਕੰਮਕਾਜ ਦੇ ਵਿੱਚ ਜਿੱਥੇ ਵੀ ਆਟੋਕ੍ਰੇਸੀ ਦੋ ਬੰਦੇ ਫੈਸਲਾ ਲੈ ਰਹੇ ਨੇ ਔਰ ਜਦ ਇੱਕ ਪਾਸੇ ਸੁਪਰੀਮ ਕੋਰਟ 'ਚ ਕੇਸ ਹੈ ਸਾਡੇ ਗ੍ਰਹਿ ਮੰਤਰੀ ਜੀ ਮਾਨਯੋਗ ਇਹ ਕਹਿਣ ਦੀ ਬਜਾਏ ਵੀ ਦੇਖੋ ਹੁਣ ਸੁਪਰੀਮ ਕੋਰਟ 'ਚ ਕੇਸ ਆ ਯਾਰ ਜੋ ਫੈਸਲਾ ਜੋ ਮੰਨ ਕਹਿੰਦੇ NRC ਲਾਗੂ ਹੋ ਕੇ ਰਹੇਗਾ ਜਿੰਨਾ ਮਰਜ਼ੀ ਇੱਥੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਹਿਣ ਦੀ ਬਜਾਏ ਵੀ ਯਾਰ ਕੈਟ ਨੇ ਅਜੇ ਫੈਸਲਾ ਕਰਿਆ ਅਤੇ ਕੋਈ ਗੱਲ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ ਇਹ ਕਹਿੰਦੇ ਨਹੀਂ ਨਹੀਂ ਇਹ ਗੁਪਤਾ ਜੀ ਰਹਿਣਗੇ ਸਾਡੇ ਡੀਜੀਪੀ ਸੋ ਸਾਡੀ ਇਹ ਜਿਹੜੀ ਹੈ ਨਾ ਡੈਮੋਕ੍ਰੇਸੀ ਦੀ ਇਹ ਬੜੀ ਹੱਦ ਹੋ ਗਈ ਤੁਸੀਂ ਸਿੱਧੇ ਸਿੱਧੇ ਸ਼ਬਦਾਂ ਵਿੱਚ ਦੱਸੋ ਕਿ ਸਾਡੇ ਜਿਹੜੇ ਆਗੂ ਹੈਗੇ ਹੰਕਾਰੀ ਹੋ ਗਏ ਬਿਲਕੁਲ ਹੰਕਾਰੀ ਹੋ ਗਏ ਖੁਦਗਰਜ਼ ਹੋ ਗਏ ਅਤੇ ਦੂਜੀ ਗੱਲ ਮੈਨੂੰ ਐਂ ਵੀ ਲੱਗਦਾ
भी उन्होंने बहुत ही ज़्यादा देश की आज़ादी की लहर जिहड़ी आज़ादी कुरबानियां हुई जिहड़े साडे निशाने से मैं तो लगता संविधान के उत्ते भी उन्हें ध्यान नाल नहीं स्टडी करते ना जां फिर हर एक पॉलिटिशियन संविधान तो नहीं पढ़ सकता उन्हें पर जिहड़े संविधान के माहर ने उन्होंने भी चर्चा करके समझ सकते हैं भी साडे आशे की सीगे आशा सीगा डेमोक्रेसी साडे डेमोक्रेसी चाहे विद्यक संस्थावां ने चाहे दफ्तर ने चाहे साडियां पोलीटिकल पार्टियां ने चाहे साडा रूटीन का समाज है डे टू डे समाज उस डेमोक्रेसी का काम कराया जा रहा है। ठीक है हरजीत सिंह बोलर सवाल जो डॉक्टर गर्ग ने चुके है उन्होंने बहुत सवाल है कि सवाल सब तो महत्वपूर्ण यह है कि जी विरोधी आवाज़ आ तुम सुनना नहीं चाह रहे हूँ मिस्टर मोदी को जे कोई सबक भाषा दे विच कोई सवाल किया जाता है ज अमित शाह होरां नूं सवाल किया जाता है जिहड़ियां तुहाडियां विरोधी धिरां भी हैगियां वह कहिंदे तुसीं सुनन नूं तैयार नहीं हैगे वजह की है। देखो जिहड़ी अज सीए दे उत्ते इना रौला पै रहा मैं एक ते कहूंगा कि एनआरसी की गल नहीं हुई सी अमित शाह जी ने कहा कि सीए जिहड़ा हैगा असीं लागू करांगे हां उह तो उन्होंने बिल्कुल लखनऊ च बोले हां ठीक है और ਸੋ ਅੱਗੇ ਉਹਨਾਂ ਨੇ ਕੋਈ ਐਨਆਰਸੀ ਦਾ ਝੂਠ ਹੀ ਬੋਲ ਗਿਆ ਨਾ ਸਾਰੇ ਦੇਖੋ ਐਨਆਰਸੀ ਦਾ ਨਾਂ ਲੈ ਕੇ ਸੀਏ ਦੇ ਉੱਤੇ ਜਿਹੜਾ ਹੈਗਾ ਰਾਜਨੀਤੀ ਕੀਤੀ ਜਾ ਰਹੀ ਹੈ ਔਰ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ 130 ਕਰੋੜ ਦੀ ਆਬਾਦੀ ਹੈ ਹਿੰਦੁਸਤਾਨ ਦੀ 25 ਕਰੋੜ ਦੇ ਕਰੀਬ ਉਹਦੇ ਵਿੱਚ ਮੁਸਲਿਮ ਕਮਿਊਨਿਟੀ ਹੈਗੀ ਹੈ ਧਰਨਾ ਕੌਣ ਦੇ ਰਹੇ ਨੇ ਉੱਥੇ ਝੰਡੇ ਗਏ ਨੇ ਕੀ ਲਾਲ ਝੰਡੇ ਤੋਂ ਸਿਵਾਏ ਕਿ ਹੋਰ ਦਾ ਝੰਡਾ ਨਜ਼ਰ ਆਉਂਦਾ ਪਰ ਮੈਨੂੰ ਇੱਕ ਚੀਜ਼ ਦੀ ਖੁਸ਼ੀ ਹੁੰਦੀ ਅੱਜ ਡੇਟ ਦੇਖ ਕੇ ਵੀ ਉੱਥੇ ਅੱਜ ਪਾਕਿਸਤਾਨ ਜਿੰਦਾਬਾਦ ਦੇ ਔਰ ਪਾਕਿਸਤਾਨ ਦੇ ਝੰਡੇ ਲੈ ਕੇ ਅੱਜ ਧਰਨੇ ਨਹੀਂ ਲਾਏ ਜਾ ਰਹੇ ਅੱਜ ਤਿਰੰਗਾ ਲੈ ਕੇ ਝੰਡੇ ਜਿਹੜੇ ਤਿਰੰਗਾ ਲੈ ਕੇ ਉਸ ਤੋਂ ਬਾਅਦ ਧਰਨੇ ਲਾਏ ਜਾ ਰਹੇ ਆ ਇਹ ਘੱਟੋ ਘੱਟ ਇੰਨੀ ਅਕਲ ਤਾਂ ਆਈ ਨਾ ਲੋਕਾਂ ਨੂੰ ਦੇਖੋ ਕਮਿਊਨਿਸਟ ਜਿਹੜੇ ਨੇ ਕਿਤੇ ਨਾ ਕਿਤੇ ਹਾਸ਼ੀਏ 'ਤੇ ਨੇ ਕਿਸੇ ਨਾ ਕਿਸੇ ਬਹਾਨੇ ਨਾਲ ਉਹ ਪਲੇਟਫਾਰਮ ਆਪਣਾ ਲੱਭ ਰਹੇ ਨੇ ਆਪਣਾ ਇੱਕ ਅਕਸ ਜਿਹੜਾ ਹੈਗਾ ਲੋਕਾਂ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਲੈ ਕੇ ਆਉਣ ਦੀ ਔਰ ਜਿੰਨਾ ਵੀ ਚਾਹੇ ਉਹ ਯੂਨੀਵਰਸਿਟੀਜ਼ ਵਿੱਚ ਵੀ ਹੋ ਰਿਹਾ ਚਾਹੇ ਅੱਜ ਉਹ ਸ਼ਾਹੀਨ ਬਾਗ ਜਿਹੜਾ ਹੈਗਾ ਉੱਥੇ ਵੀ ਹੋ ਰਿਹਾ ਚਾਹੇ ਅੱਜ ਲਖਨਊ 'ਚ ਹੋ ਰਿਹਾ ਉੱਥੇ ਝੰਡੇ ਦੇਖੋ ਕਹਿੰਦੇ ਆ ਦੂਸਰੇ ਨੇ ਬੰਗਲਾਦੇਸ਼ੀ ਉਥੋਂ ਦੀ ਬਾਰਡਰ ਕ੍ਰੋਸ ਕਰਕੇ ਆਏ ਨੇ ਧਰਨਾ ਦੇਣ ਵਾਲੇ ਕਿੰਨੇ ਕ ਨੇ ਕੁਛ ਹਜ਼ਾਰਾਂ ਨੇ ਲੱਖਾਂ ਵੀ ਨਹੀਂ ਹੈਗੇ ਕਿਤੇ 500 ਬੈਠਾ ਕਿਤੇ 200 ਬੈਠਾ ਕਿਤੇ 300 ਬੈਠਾ ਅਗਰ ਸਾਰੇ ਇਕੱਠੇ ਵੀ ਕਰ ਲੋਗੇ ਤੁਸੀਂ ਹਜ਼ਾਰਾਂ 'ਚ ਹੀ ਬਣਦੇ ਇਸ ਤੋਂ ਬਾਅਦ ਹੈ ਨਹੀਂ ਔਰ ਝੰਡੇ ਜਿਹੜੇ ਨੇ ਉਹ ਕਾਮਰੇਡਾਂ ਦੇ ਹਜੇ ਵੀ ਆਪਾਂ ਹਜੇ ਵੀ ਆਪਾਂ ਮੰਥਨ ਲਈ ਤਿਆਰ ਨਹੀਂ ਹੋ ਰਹੇ ਨਹੀਂ ਪੁਲਿਸ ਸਾਹਿਬ ਇਦਾਂ ਨਾ ਕਰੋ ਹਜੇ ਵੀ ਆਪਾਂ ਮੰਥਨ ਲਈ ਤਿਆਰ ਨਹੀਂ ਹੋ ਰਹੇ ਹਜੇ ਵੀ ਆਪਾਂ ਇਹ ਲੱਭ ਰਹੇ ਹਾਂ ਕਿ ਉਹਨਾਂ ਵਿੱਚੋਂ ਧਰਨਾ ਦੇਣ ਵਾਲੇ ਕਿੰਨੇ ਆ ਉਹਨਾਂ 'ਚੋਂ ਝੰਡਾ ਕਿਸ ਨੇ ਚੱਕ ਲਿਆ ਅਸੀਂ ਕਿਹੋ ਜਿਹੇ ਆਰਗੂਮੈਂਟ ਦੇ ਰਹੇ ਹਾਂ ਕੀ ਚਾਹੁੰਦੇ ਹੋ ਉੱਥੇ ਵੀ ਸਰਕਾਰ ਜਿਹੜੀ ਹੈ ਵੀ ਪੈਟਰੋਲ ਪੰਪ ਚਲਾ ਦੇਣ ਗੱਡੀਆਂ ਫੂਕ ਦੇਣ ਬੱਸਾਂ ਫੂਕ ਦੇਣ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਹੈਗਾ ਆਜ਼ਾਦੀ ਦੀਆਂ ਗੱਲਾਂ ਕਰਨ ਦੇਸ਼ ਤੋੜਨ ਦੀਆਂ ਗੱਲਾਂ ਕਰਨ ਅਤੇ ਉਹਨਾਂ ਅੱਗੇ ਸਰਕਾਰ ਜਿਹੜੀ ਉਹ ਚੁੱਕ ਕੇ ਅਤੇ ਉਹਨਾਂ ਦੇ ਅੱਗੇ ਪੈਰ ਫੜ ਲੈ ਜਾ ਕੇ ਵੀ ਹਾਂਜੀ ਨਹੀਂ ਜੀ ਇਹੀ ਨਹੀਂ ਕਰਾਂਗੇ ਜੀ ਔਰ ਉਹਨਾਂ ਅੱਗੇ ਰੈਂਕਿੰਗ ਹੋ ਜਿਹਨਾਂ ਨੇ ਜਿਹਨਾਂ ਦੀ ਵਜ੍ਹਾ ਕਰਕੇ ਦੇਸ਼ ਦਾ ਪਹਿਲਾਂ ਹੀ ਬੇੜਾ ਗਰਕ ਹੋਇਆ ਹੈ ਜਗ੍ਹਾ ਜਗ੍ਹਾ 'ਤੇ ਨਕਸਲਾਈਟ ਮੂਵਮੈਂਟ ਚਲਾਈਆਂ ਹੋਈਆਂ ਜਗ੍ਹਾ ਜਗ੍ਹਾ 'ਤੇ ਮਾਓਵਾਦੀ ਪੈਦਾ ਕੀਤੇ ਹੋਏ ਨੇ ਉਹਨਾਂ ਲੋਕਾਂ ਦੀ ਖਾਤਰ ਜਿਹੜਾ ਹੈਗਾ ਦੇਸ਼ ਥੱਲੇ ਚਲੋ ਮੈਨੂੰ ਇੱਕ ਦੱਸ ਦਿਓ ਭੁੱਲਰ ਸਾਹਿਬ ਕਿੰਨੇ ਸਾਲ ਹੋਰ ਰੈਂਕਿੰਗ ਆਪਾਂ ਥੱਲੇ ਬਰਦਾਸ਼ਤ ਕਰੀਏ ਕਿਉਂਕਿ ਤੁਸੀਂ ਤਾਂ ਇਹਨਾਂ ਨੂੰ ਕਾਬੂ ਕਰਨਾ ਨਾ ਤੁਸੀਂ ਇਹ ਦੱਸੋ ਅੱਜ 7.23 ਤੋਂ 6.90 ਤੇ ਆਈ ਹੈ 7.23 ਤੋਂ ਅਸੀਂ ਲੈ ਕੇ ਆਉਂਦੀ ਸੀ ਕੀ ਇਸ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਅੱਜ ਤੇ ਉਹ ਹਾਲਾਤ ਨਹੀਂ ਹੈਗੇ ਜੋ ਐਮਰਜੈਂਸੀ ਦੇ ਟਾਈਮ ਹਾਲਾਤ ਹੋਏ ਜੋ ਪੰਜਾਬ ਨੇ 10-15 ਸਾਲ ਭੁਗਤਿਆ ਜਾਂ ਜੋ ਦਿੱਲੀ ਦੇ ਵਿੱਚ ਭੁਗਤਿਆ ਗਿਆ ਕੀ ਇਸ ਤੋਂ ਪਹਿਲੀ ਵਾਰੀ ਇਹ ਹਾਲਾਤ ਹੈ ਭਾਰਤ 50 ਚੋਂ ਬਾਹਰ ਹੋਇਆ ਪਹਿਲੀ ਵਾਰੀ ਆ ਭਾਰਤ ਨੂੰ 10 ਅੰਕਾਂ ਦਾ ਨੁਕਸਾਨ ਹੋਇਆ ਪੁਲਰ ਸਾਹਿਬ ਅਸੀਂ ਕਿਉਂਕਿ ਉਦੋਂ ਜਿਹੜੀਆਂ ਵਿਰੋਧੀ ਪਾਰਟੀਆਂ ਸੀ ਰੌਲਾ ਨਹੀਂ ਪਾਉਂਦੀਆਂ ਸੀਗੀਆਂ ਉਦੋਂ ਮੀਡੀਆ ਜਿਹੜਾ ਸੀਗਾ ਇੰਨਾ ਹਾਈਲਾਈਟਡ ਨਹੀਂ ਸੀਗਾ ਅੱਜ ਦੋਨੋਂ ਚੀਜ਼ਾਂ ਬਰਾਬਰ ਨੇ ਮੀਡੀਆ ਵੀ ਨੁਕਸਾਨ ਲਈ ਜ਼ਿੰਮੇਵਾਰ ਉਦੋਂ ਜੋ ਕੁਝ ਵੀ ਹੋ ਰਿਹਾ ਸੀਗਾ ਕਾਮਰੇਡ ਜਿਹੜੇ ਸੀ ਜਿਹੜੇ ਕਮਿਊਨਿਸਟ ਲਾਲ ਝੰਡੇ ਵਾਲੇ ਹੈ ਇਹ ਨਾਲ ਰਲ ਕੇ ਕਰਦੇ ਸੀਗੇ ਮਿਲੀ ਭੁਗਤਨਾ ਕਰਦੇ ਸੀਗੇ ਇਕੱਠੇ ਹੋ ਕੇ ਭੈਣ ਭਰਾਵਾਂ ਵਾਲਾ ਕੰਮ ਸੀ ਇਹਨਾਂ ਦਾ ਅੱਜ ਦੋਨੋਂ ਹੀ ਪਾਰਟੀਆਂ ਜਿਹੜੀਆਂ ਉਸ ਟਾਈਮ ਇੰਨਾ ਡੈਮੋਕ੍ਰੇਸੀ ਦਾ ਘਾਣ ਕਰਦੀਆਂ ਸੀਗੀਆਂ ਅੱਜ ਦੋਨੋਂ ਪਾਰਟੀਆਂ ਮੀਡੀਆ ਨੇ ਪੈਰਲ ਖੜੀਆਂ ਮੀਡੀਆ ਨੇ ਨੈਗੇਟਿਵ ਭੂਮਿਕਾ ਨਿਭਾਈ ਤਾਂ ਰੈਂਕ ਡਿੱਗ ਪਿਆ ਦੇਖੋ ਮੀਡੀਆ ਵੀ ਕਿਤੇ ਨਾ ਕਿਤੇ ਨੈਗੇਟਿਵ ਹੋ ਗਿਆ ਨਿਭਾ ਰਿਹਾ ਕੋਈ ਡਾਊਟ ਨਹੀਂ ਠੀਕ ਠੀਕ ਹੈ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਪ੍ਰੈਸ ਦੀ ਵੀ ਇੱਕ ਇੰਡੈਕਸ ਆਇਆ ਸੀਗਾ ਪ੍ਰੈਸ ਦੇ ਇੰਡੈਕਸ ਵਿੱਚ ਵੀ ਭਾਰਤ ਨੂੰ ਖਤਰਨਾਕ ਸਥਿਤੀ ਵਿੱਚ ਮੰਨਿਆ ਗਿਆ ਸੀਗਾ ਅਤੇ ਮੀਡੀਆ ਨੈਗੇਟਿਵ ਭੂਮਿਕਾ ਨਿਭਾ ਰਿਹਾ ਕਿਉਂ ਨਿਭਾ ਰਿਹਾ ਇਹ ਸਵਾਲ ਵੀ ਸਰਕਾਰ ਨੂੰ ਹੋਣਾ ਚਾਹੀਦਾ ਮੀਡੀਆ ਕਿਤੇ ਖਤਰੇ ਵਿੱਚ ਤਾਂ ਨਹੀਂ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਚਾਰੇ ਥੰਮ ਹੈ ਜਿਹੜੇ ਉਹਨਾਂ ਵਿੱਚ ਮੀਡੀਆ 'ਤੇ ਵੀ ਸਵਾਲ ਹੋਣਾ ਲਾਜ਼ਮੀ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿਉਂਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਨੂੰ ਛੋਟੇ ਛੋਟੇ ਮੁਲਕਾਂ ਤੋਂ ਸਬਕ ਸਿੱਖਣਾ ਪਵੇਗਾ ਡਾਕਟਰ ਗਰਗ
इन्होंने मीडिया का जिक्र किया है जिते सियासत की नैतिकता से सवाल उठते हैं जिते हर अदारा जिहड़ा उहदे दे विच सरकार का दखल वधदा पिया उस ते सवाल उठते हैं उत्थे मीडिया की भी बहुत वड्डी भूमिका हुण नैगेटिव है पॉजिटिव है वो तुसीं एक्सप्लेन कर दो। देखो गल वड्डी इह है बल्कि उल्ट गल है मैं कहना चंगा करिया इन्होंने मीडिया की गल करती है। मीडिया जिहड़ा छोटा छोटा मीडिया है वो थोड़ी जी कोशिश करता है वड्डा मीडिया सारा इन्ना ना रले हुए खरीदे हुए चैनल उन्होंने जिन्हों पैसा दे रहे हैं सारा तो सारिया चाहे BSNL बेच दो चाहे फलाने LIC वो कर दो जिथे भी तुम जब एक सारा अर्थशास्त्र से चलता है हूँ ये डेमोक्रेसी का कला इंडैक्स नहीं गिरिया तुम जे देखो कि पिछले एक साल पिछले सालों के चार पाँच सालों के भारत के उतरे 1% की जी दौलत है वह जे निचले आए 70% ने उन्होंने चार गुणा हो गई इन्हों के राज हुई है ये जरा डेमोक्रेसी जी होंगी डेमोक्रेसी कहीं एक पास नहीं डेमोक्रेसी बहुत सारे आयाम होंगे ने डेमोक्रेसी चंगे सिटीजन बनाती है डेमोक्रेसी जिम्मेवार सिटीजन बनाती है डेमोक्रेसी ज्ञान पैदा करती है ज्ञान अर्जित होना बंद हो गया होना अच्छे साढ़े हिंदुस्तान क्योंकि जोड़ा संसार की मंडी है वह ये चाहती है भी हिंदुस्तान इन्ना तकड़ा मुल्क किमें बन गया इन्हों की विज्ञान थले लाओ विज्ञान थले लाने का तरीका भी तुम मतलब जेडे विज्ञान खोज ना करो पुरानी गलों पर जोर लाओ तो वो विद्या वो कहते पुरानी विद्या पढ़ी जाओ नवी तो रहना की है तुम नवी विद्या ना पढ़ो तो फिर वो कहते भी तुम टेक्नोलॉजी डिवेलप ना करो क्योंकि जो थोड़ी टेक्नोलॉजी डिवेलप होगी तो दुनिया थो तो खरीदेगी इस करके साड़ी मंडी में नुकसान होएगा। सो ये तिने गलों के चौथी गल यह है भी जब तुम ये सारा कुछ करोगे ये करन वेले लोगों च एक रोह पैदा होएगा क्योंकि बेरोजगारी पैदा होएगी कारखाने बंद होणगे दफ्तर बंद होणगे लोगों को पैसे नहीं मिलने पाला वधेगा उस लोगों च बेचैनी वधेगी वो बेचैनी वधाउण नूं रोकण वास्ते लोगों आपस च लड़ाउणा जरूरी है। जब तुसीं लोगों नूं लड़ाउणा तुसीं जमहूरीयत दा कतल करना पएगा तुहानूं मीडिया ते कंट्रोल करना पएगा तुहानूं जिहड़े बोलदे ने उहनां नूं अरबन नक्सल टुकड़े टुकड़े गैंग पाकिस्तान दे एजेंट जिहादी लैफ्ट राइट कुछ भी कह के उहनूं भंडना पएगा ਉਹ ਤੁਸੀਂ ਜਿਹੜਾ ਵੀ ਕੋਈ ਸਾਡਾ ਮੀਡੀਆ ਦਾ ਹਿੱਸਾ ਡਟ ਕਰਕੇ ਮੈਨੂੰ ਇਹ ਗੱਲ ਵੀ ਕਰਨੀ ਪਊ ਸਾਡਾ ਮੀਡੀਆ ਦਾ ਇੱਕ ਹਿੱਸਾ ਹਜੇ ਵੀ ਟੁਕੜੇ ਟੁਕੜੇ ਗੈਂਗ ਨੂੰ ਪ੍ਰਭਾਸ਼ਿਤ ਕਰਨ ਵਿੱਚ ਬਿਲਕੁਲ ਲੱਗਿਆ ਹੋਇਆ ਮੈਂ ਇਹੀ ਕਹਿਣਾ ਵੱਡਾ ਮੀਡੀਆ ਵੱਡਾ ਨਾਲੇ ਅੱਛਾ ਦੂਜੀ ਗੱਲ ਕੀ ਕਰੂਗਾ ਜਦ ਇਹ ਸਾਰਾ ਕੁਝ ਹੋਏਗਾ ਤਾਂ ਦੇਸ਼ ਪਿੱਛੇ ਜਾਏਗਾ ਡੈਮੋਕ੍ਰੇਸੀ ਦਾ ਪਿੱਛੇ ਜਾਏਗੀ ਜਾਏਗੀ ਸੋ ਜਦ ਤੁਹਾਡੀ ਡੈਮੋਕ੍ਰੇਸੀ ਪਿੱਛੇ ਜਾਏ ਤੋਂ ਬਿਨਾਂ ਇਦਾਂ ਦਾ ਇੱਕ ਅਧਿਕਾਰਵਾਦ ਹੋ ਹੀ ਨਹੀਂ ਸਕਦਾ ਜੇ ਤੁਸੀਂ ਡੈਮੋਕ੍ਰੇਸੀ ਦਿਓਗੇ ਤਾਂ ਫਿਰ ਡਿਸੈਂਟ ਆਏਗੀ ਅਤੇ ਤੁਸੀਂ ਤਾਂ ਪਾਰਲੀਮੈਂਟ 'ਚ ਡਿਸੈਂਟ ਨਹੀਂ ਦੇਣ ਦਿੰਦੇ ਤੁਸੀਂ ਗਿਣਤੀ ਦੇ ਸਹਾਰੇ ਬਰੂਟ ਮੈਜੋਰਟੀ ਦੇ ਨਾਲ ਤੁਸੀਂ ਜੋ ਚਾਹੁੰਦੇ ਉਹ ਕਰੀ ਜਾਂਦੇ ਹੋ ਅਤੇ ਉਹਦੇ ਉੱਤੇ ਤੁਸੀਂ ਬੋਲਣ ਨਹੀਂ ਦਿੰਦੇ ਇੰਨੇ ਦਿਨ ਕਸ਼ਮੀਰ ਦੇ ਵਿੱਚ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਇਹ ਕਹਿੰਦੇ ਨੇ ਵੀ ਡੈਮੋਕ੍ਰੇਸੀ ਬੜੀ ਹੈ ਇਹ ਟੁਕੜੇ ਟੁਕੜੇ ਗਏ ਹੈਗਾ ਜੇ ਕੋਈ ਗਿਆਨੀ ਕੇਵਲ ਸਿੰਘ ਜਿਹੜੇ ਜਥੇਦਾਰ ਰਹੇ ਨੇ ਦਮਦਮਾ ਸਾਹਿਬ ਦੇ ਉਹਨਾਂ ਨੂੰ ਕਹੇ ਵੀ ਉਹ ਟੁਕੜੇ ਟੁਕੜੇ ਗੈਂਗ ਨੇ ਜਾਂ ਉਹ ਅਰਬਨ ਨਕਸਲ ਨੇ ਜਾਂ ਉਹ ਕਮਿਊਨਿਸਟ ਨੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਅਸੀਂ ਇੱਥੇ ਜਾ ਰਹੇ ਸੀ ਹਾਲਾਂਕਿ ਕਾਂਗਰਸ ਇੱਥੇ ਕਾਂਗਰਸ ਦੀ ਸਰਕਾਰ ਹੈ ਕਸ਼ਮੀਰ ਦੇ ਵਿੱਚ ਜੋ ਕੁਛ ਕਰਿਆ ਅੰਨੇ ਮਹੀਨੇ ਲਗਾਤਾਰ ਉਹਨਾਂ ਸਭ ਕੁਛ ਬੰਦ ਰੱਖਿਆ ਬੰਦੇ ਮਰਦੇ ਗਏ ਇਹ ਰਿਪੋਰਟਾਂ ਆਉਂਦੀਆਂ ਰਹਿੰਦੀਆਂ ਨੇ ਸੋ ਉਹਦੇ ਵਿੱਚ ਡੈਮੋਕ੍ਰੇਸੀ ਖਤਮ ਹੋਈ ਹੋਈ ਸੀ ਔਰ ਸਾਨੂੰ ਇੱਥੋਂ ਮਾਧੋਪੁਰ ਹੈੱਡਵਰਕਸ ਤੋਂ ਨਹੀਂ ਟੱਪਣ ਦਿੱਤਾ ਕਾਂਗਰਸ ਦੀ ਸਰਕਾਰ ਠੀਕ ਹੈ ਸੋ ਦੇਸ ਰੋਪੜ ਵਿਰੋਧੀ ਆਵਾਜ਼ ਇੱਕ ਤਾਂ ਇਹ ਹੈ ਵੀ ਵਿਰੋਧੀ ਆਵਾਜ਼ ਸੁਣੀ ਨਹੀਂ ਜਾ ਰਹੀ ਇੱਕ ਹੈ ਵਿਰੋਧੀ ਆਵਾਜ਼ ਆ ਜਿਹੜੀ ਉਸ ਤਰੀਕੇ ਨਾਲ ਚੁੱਕੀ ਨਹੀਂ ਜਾ ਰਹੀ ਉਹਦੇ ਵਿੱਚ ਕਮਜ਼ੋਰੀ ਤੁਹਾਡੀ ਵੀ ਹੈ ਸ਼ਾਇਦ ਤਾਂ ਕਰਕੇ ਜਿਹੜਾ ਆਪਸ ਵਿੱਚ ਇੱਕ ਵਿਰੋਧ ਵਾਲਾ ਸਵਾਲ ਹੋਣਾ ਚਾਹੀਦਾ ਵਿਰੋਧ ਵਾਲਾ ਸੰਵਾਦ ਹੋਣਾ ਚਾਹੀਦਾ ਉਹਦੇ ਵਿੱਚ ਕਮਜ਼ੋਰੀ ਆਈ ਹੈ ਇਸ ਕਰਕੇ ਤੜਾ ਤੜ ਇਹੋ ਜਿਹੇ ਫੈਸਲੇ ਲਏ ਜਾ ਰਹੇ ਆ ਜਿਹਦੇ ਕਰਕੇ ਤੁਸੀਂ ਵੀ ਹਾਸ਼ੀਏ 'ਤੇ ਹੋ ਅਤੇ ਤੁਹਾਡੇ ਨਾਲ ਜਿਹੜੇ ਹੋਰ ਛੋਟੇ ਛੋਟੇ ਦਲ ਉਹ ਵੀ ਹਾਸ਼ੀਏ ਚਲੇ ਗਏ ਨਹੀਂ ਦੇਖੋ ਮੈਂ KP ਜੀ ਬਿਲਕੁਲ ਇਹ ਗੱਲ ਤੁਹਾਡੀ ਨਾਲ ਮੈਂ ਸਹਿਮਤ ਨਹੀਂ ਕਾਂਗਰਸ ਪਾਰਟੀ ਨੇ ਜ਼ਿੰਮੇਵਾਰ ਆਪਣਾ ਅਪੋਜੀਸ਼ਨ ਹੋਣ ਦੇ ਨਾਤੇ ਹਰ ਇੱਕ ਇਸ਼ੂ ਨੂੰ ਉਠਾਇਆ ਹਰ ਇੱਕ ਇਸ਼ੂ ਨੂੰ ਨਿਡਰਤਾ ਨਾਲ ਉਠਾਇਆ ਔਰ ਦੂਜੀ ਗੱਲ ਮੈਂ ਇੱਕ ਗੱਲ ਮੈਨੂੰ ਹੁਣ ਇੱਕ ਗੱਲ ਤਾਂ ਮੇਰੀ ਸਮਝ ਤੋਂ ਮੇਰੇ ਬਾਹਰ ਹੈ ਵੀ ਜਦੋਂ ਕਿਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਸੁਣੀਏ ਜਦੋਂ ਕਿਤੇ ਹੋਮ ਮਿਨਿਸਟਰ ਸਾਹਿਬ ਨੂੰ ਸੁਣੀਏ ਉਹ ਹੁਣ ਤੱਕ ਇਲਜ਼ਾਮ ਕਾਂਗਰਸ ਪਾਰਟੀ 'ਤੇ ਲਾਉਂਦੇ ਰਹੇ ਅੱਜ ਉਹਨਾਂ ਦੇ ਬੁਲਾਰਾ ਸਾਹਿਬਾਂ ਨੇ ਕਾਂਗਰਸ ਪਾਰਟੀ 'ਤੇ ਲਾਤਾ ਚਲੋ ਕਾਂਗਰਸ ਤੋਂ ਸ਼ਿਫਟ ਹੋ ਗਏ ਪਰ ਇੱਥੇ ਮਾਮਲਾ ਕਾਂਗਰਸ ਜਾਂ ਕਮਿਊਨਿਸਟਾਂ ਦਾ ਨਹੀਂ ਹੈ ਗੱਲ ਇੱਕ ਕੋਈ ਇਸ਼ੂ ਨੂੰ ਰੇਜ਼ ਕਰ ਰਿਹਾ ਹੈ ਉਹਨੂੰ ਉਹ ਲੱਗਦਾ ਵੀ ਉਹ ਸਵਾਲ ਤੁਹਾਡੇ 'ਤੇ ਵੀ ਹੈਗਾ ਜਦੋਂ ਇਹ ਤੁਹਾਡੇ 'ਤੇ ਸਵਾਲ ਪਾਕਿਸਤਾਨ ਵਾਲਾ ਪਾ ਦਿੰਦੇ ਆ ਉਹ ਤੁਸੀਂ ਬੈਕਫੁੱਟ 'ਤੇ ਹੋ ਜਾਂਦੇ ਹੋ ਤੁਸੀਂ ਫਿਰ ਉਹਦਾ ਸਟੈਂਡ ਵੀ ਬਦਲ ਲੈਂਦੇ ਹੋ ਵੀ ਸਾਨੂੰ ਪਾਕਿਸਤਾਨ ਨਾਲ ਜੋੜਦੇ ਪਏ ਹੁਣ ਉਹਦਾ ਸਟੈਂਡ ਬਦਲੀਏ ਜੇ ਤੁਹਾਡਾ ਸਟੈਂਡ ਸਹੀ ਹੈ ਤੇ ਖੜੇ ਰਹੋ ਉੱਤੇ ਬਿਲਕੁਲ ਦੇਖੋ CAA ਤੇ ਅਸੀਂ ਬਿਲਕੁਲ ਡਟ ਕੇ ਖੜੇ ਹੋਏ ਹਾਂ ਔਰ ਉਹਦੇ ਨਾਲ ਸੜਕਾਂ 'ਤੇ ਆਏ ਹਾਂ ਸਾਡੀ ਟੌਪ ਦੀ ਲੀਡਰਸ਼ਿਪ ਸੜਕਾਂ 'ਤੇ ਆਈ ਹੈ ਦੂਜੀ ਗੱਲ ਜਿਹੜੀ ਤੁਸੀਂ ਗੱਲ ਇਹਨਾਂ ਦੇਖੋ ਮੈਂ ਇੱਕ ਗੱਲ ਦੱਸਦਾ ਵੀ ਇਹਨਾਂ ਕੋਲ ਤਾਂ ਇੱਕ ਫਾਰਮੂਲਾ ਵਧੀਆ
हर एक कह देंगे ने हूँ भी कल भी इन्हों स्पोक्समैन साहब कहते भी जी ये अब 6 बजे कांग्रेस पार्टी बोलूगी शाम 7 बजे हाफिज सईद बोलूगा 9 बजे इमरान खान बोलूगा देखो ये कदे देश च इदा का कदे संवाद नहीं सी हुंदा इदा दीआं गल्लां नहीं सी हुंदीआं जिस किस्म दीआं एक मिनट लेट मी कंप्लीट देखो दूजी गल अज जिस किस्म दा जिस किस्म दी भाषा जिस किस्म दी शब्दावली चल रही है मेरे ख्याल दे विच इह कदे वी पहलां इस डेमोक्रेसी दे विच नहीं सी हुंदी दूजी गल जिहड़ी तुसीं प्रैस दी कही है प्रैस दे इह नहीं है प्रैस इह वी है जिहड़ी अज इक इहो जिहे संवेदनशील मुद्दे ते बहस कर रही है और प्रैस वो भी है जी रोज़ पाकिस्तान पाकिस्तान पुलिस जे वो पाकिस्तानी वो एंकर ही जिहड़ा जिहड़ा उत्थे पैनलिस्ट हुंदा उन्हूं भी वो पाकिस्तानी बना के तोड़ दिंदे ने ये भी है उनकी वजह है क्योंकि वो खुद उन्होंने सरहद नहीं देखी ना सरहद के कोले रहे उन्होंने पता नहीं सरहद सरहद का खतरा की हुंदा सरहद का डर की हुंदा ते सरहद ते हुंदा की है संगेड़ा साहब मेरा सवाल यही है पाकिस्तान की हर मुद्दे पर एंट्री पाकिस्तान हर मुद्दे पर कंपैरिजन उसकी वजह तो नहीं है ये सब कुछ जो रैंकिंग है और डिग गई है नहीं पाकिस्तान नाल कंपैरिजन तो है नहीं पाकिस्तान तो असीं काफ़ी अगे निकल गए हैं वो कंपैरिजन नहीं बनता है जो कंपैरिजन बनता है गर्ग साहब ने दसता है साड़ी सियासत तो पाकिस्तान ने कंपैरिजन कर दी हर चीज़ नहीं फिर इन्हों का अपना जो वोटा लेनी तो पाकिस्तान का नाम इन्हों जे पानी रोकना तो पाकिस्तान का नाम जे पानी देना तो पाकिस्तान का नाम देखो उन्होंने वोटा मिलती हैं ना वो तो इलैक्टोरल सियासत की गल होगी ना ਆਪਾਂ ਜਿਹੜੀ ਮੁੱਦੇ ਤੇ ਅੱਜ ਗੱਲ ਚੱਲ ਰਹੀ ਹੈ ਉਹਦੇ ਵਿੱਚ ਮੀਡੀਆ ਵੀ ਪਾਕਿਸਤਾਨ ਪਾਕਿਸਤਾਨ ਕਰਦਾ ਪਿਆ ਰੋਪੜ ਸਾਹਿਬ ਨੇ ਬਿਲਕੁਲ ਸਹੀ ਕਿਹਾ ਮੈਂ ਸਹਿਮਤ ਹਾਂ ਦੇਖੋ ਮੀਡੀਆ ਦੇ ਵਿੱਚ ਵੀ ਆਪਾਂ ਗੱਲ ਇਹ ਕਹਿੰਦੇ ਵੀ ਸਭ ਤੋਂ ਪਾਵਰਫੁਲ ਜਿਹੜੀ ਧਿਰ ਹੈਗੀ ਆ ਚਾਰੇ ਪਿੱਲਰਸ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਪਿੱਲਰ ਰੇਤ ਦੇ ਬਣ ਗਏ ਆ ਕੁਛ ਪਿੱਲਰ ਸਹੀ ਹੈਗੇ ਆ ਤਾਂ ਹੀ ਅਜੇ ਬਿਲਡਿੰਗ ਖੜੀ ਹੈ ਹਾਂਜੀ ਨਹੀਂ ਤਾਂ ਜੋ ਗਰਗ ਸਾਹਿਬ ਕਹਿ ਰਹੇ ਸੀਗੇ ਵੀ ਇੱਥੇ ਸਾਰਾ ਕੁਛ ਹੋਰ ਲੜਾਈ ਝਗੜਾ ਵਧੇਗਾ ਤਾਂ ਵਧੇਗਾ ਹੀ ਆਫਕੋਰਸ ਜੇ ਨਹੀਂ ਸੁਧਾਰ ਆਏਗਾ ਤਾਂ ਸਭ ਤੋਂ ਵੱਧ ਸਿਆਸਤਦਾਨਾਂ ਨੇ ਇਸ ਚੀਜ਼ ਪ੍ਰੋਬਲਮ ਨੂੰ ਖੜਾ ਕੀਤਾ ਆ ਕਾਂਗਰਸ ਪਾਰਟੀ ਦਾ ਵੀ ਉਹ 'ਚ ਯੋਗਦਾਨ ਹੈ ਇਕੱਲੀ ਬੀਜੇਪੀ ਹੁਣੇ ਨਹੀਂ ਹੈਗੇ ਬੀਜੇਪੀ 2 ਸੀਟਾਂ ਤੋਂ ਸ਼ੁਰੂ ਹੋਈ ਆ ਕਾਂਗਰਸ ਪਾਰਟੀ ਨੇ ਸਭ ਤੋਂ ਪਹਿਲਾਂ ਜਮਹੂਰੀਅਤ ਦਾ ਘਾਣ ਕੀਤਾ ਜਦੋਂ ਐਮਰਜੈਂਸੀ ਲਾਈ ਆ ਜਮਹੂਰੀਅਤ ਦਾ ਉਦਣ ਘਾਣ ਹੋਇਆ ਜਿੱਦਣ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਬੱਚਿਆਂ ਅਤੇ ਔਰਤਾਂ ਨੂੰ ਮਾਰਿਆ ਗਿਆ ਜਮਹੂਰੀਅਤ ਦਾ ਉਦਣ ਘਾਣ ਹੋਇਆ ਜਿੱਦਣ 3 ਦਿਨ ਉੱਥੇ ਕਤਲੇਆਮ ਹੁੰਦਾ ਰਿਹਾ ਸਿੱਖਾਂ ਦਾ ਚਿੱਟੇ ਦਿਨ ਵੀ ਅਤੇ ਰਾਤ ਨੂੰ ਵੀ ਅਤੇ ਮਤਲਬ ਪੁਲਿਸ ਜਿਹੜੀ ਆ ਉਹ ਤਮਾਸ਼ਾ ਦੇਖਦੀ ਰਹੀ ਆਰਮੀ ਵੀ ਨਹੀਂ ਬੁਲਾਈ ਗਈ 3 ਦਿਨਾਂ ਬਾਅਦ ਪ੍ਰਾਈਮ ਮਿਨਿਸਟਰ ਨੇ ਕਿਹਾ ਵੀ ਬਸ ਕਰੋ ਬਹੁਤ ਹੋ ਗਿਆ ਪਾਗਲਪਨ ਤਾਂ ਸਾਰਾ ਕੁਝ ਖਤਮ ਹੋ ਗਿਆ ਸੋ ਜਮਹੂਰੀਅਤ ਦਾ ਘਾਣ ਸਭ ਤੋਂ ਵੱਧ ਲੰਬਾ ਸਮਾਂ ਰਾਜ ਕਾਂਗਰਸ ਨੇ ਕੀਤਾ ਹੁਣ ਮੈਂ ਆ ਗਿਆ ਭੁੱਲਰ ਸਾਹਿਬ ਦੀ ਗੱਲ 'ਤੇ ਭੁੱਲਰ ਸਾਹਿਬ ਹੁਣਾਂ ਨੇ ਉੱਥੋਂ ਸ਼ੁਰੂ ਕਰਕੇ ਭੁੱਲਰ ਸਾਹਿਬ ਦੀ ਪਾਰਟੀ ਨੇ ਉੱਥੋਂ ਅੱਗੇ ਇਹਦੇ ਹੋਰ ਰਿਕਾਰਡ ਤੋੜਨ ਲੱਗ ਗਏ ਅਸੀਂ 10 ਅੰਕ ਹੋਰ ਪਿੱਛੇ ਆ ਗਏ ਜਿਹੜੀ ਭੁੱਲਰ ਸਾਹਿਬ ਨੇ ਗੱਲ ਕਾਮਰੇਡਾਂ ਦੀ ਕਹੀ ਆ ਭੁੱਲਰ ਸਾਹਿਬ ਸਾਰਿਆਂ ਨੂੰ ਮਾਓਵਾਦੀ ਨਕਸਲਵਾਦੀ ਤੁਹਾਨੂੰ ਹਿਸਟਰੀ ਪਤਾ ਮਾਓਵਾਦੀਆਂ ਦੀ ਕੀ ਹੈ ਨਕਸਲਵਾਦੀਆਂ ਦੀ ਕੀ ਹੈ 25 ਸਾਲ CPM ਨੇ ਰਾਜ ਕੀਤਾ ਵੈਸਟ ਬੰਗਾਲ ਦੇ ਵਿੱਚ ਹੁਣ ਤੁਸੀਂ ਕਾਮਰੇਡ ਨਾਮ ਨੂੰ ਇੱਕ ਕੱਲ ਮੈਂ ਕੋਈ ਉਹਨਾਂ ਦਾ ਮੈਂਬਰ ਨਹੀਂ ਹੈਗਾ ਨਾ ਹੀ ਇੱਥੇ ਕੋਈ ਬੰਦਾ ਹੈਗਾ ਮੈਂ ਤਰਕਸ਼ੀਲ ਗੱਲ ਕਰਨ ਦੀ ਗੱਲ ਕਰਦਾ ਹਾਂ ਵੀ 25 ਸਾਲ ਉਹਨਾਂ ਨੇ ਰਾਜ ਕੀਤਾ ਤੁਸੀਂ ਹੁਣ ਕਹਿੰਦੇ ਜਮਹੂਰੀਅਤ ਤੋਂ ਉਹਨਾਂ ਤੋਂ ਖਤਰਾ ਹੋ ਗਿਆ ਹਾਂਜੀ ਕੇਰਲ 'ਚ ਉਹਨਾਂ ਨੇ ਰਾਜ ਕੀਤਾ ਇੰਨੀ ਦੇਰ ਤ੍ਰਿਪੁਰਾ 'ਚ ਉਹਨਾਂ ਨੇ ਰਾਜ ਕੀਤਾ ਇੱਕ ਸੋਚ ਹੈ ਉਹ ਲੋਕ ਕੁਛ ਉਸ ਸੋਚ 'ਚ ਚੱਲ ਰਹੇ ਆ ਜਿੰਨੀ ਦੇਰ ਉਹ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਆ ਉਨੀ ਦੇਰ ਤੁਸੀਂ ਉਹਨਾਂ ਨੂੰ ਮਾਓਵਾਦੀ ਤੇ ਨਕਸਲਿਜ਼ਮ ਦੀ ਕੈਟਾਗਰੀ 'ਚ ਨਹੀਂ ਰੱਖਦੇ ਜਿਹੜੀ ਅੰਡਰਗਰਾਊਂਡ ਜਿਹੜੇ ਸੰਗੜਾ ਸਾਹਿਬ ਜਿਹੜੀ ਸੰਗੜਾ ਸਾਹਿਬ ਜਿਹੜੀ ਗੱਲ ਕਰ ਮੈਂ ਤੁਹਾਡੇ ਸਵਾਲ ਨੂੰ ਅੱਗੇ ਲੈ ਕੇ ਜਾਣਾ ਮੈਂ ਕਹਿੰਦਾ ਇੱਕ ਬੰਦੇ ਨੂੰ ਕਮਿਊਨਿਸਟ ਕਹਿ ਕੇ ਸਮਝ ਲੈਣਾ ਵੀ ਗਾਲ ਬਣਾ ਦੇ ਮੈਂ ਤੁਹਾਡੇ ਸਵਾਲ ਨੂੰ ਮੈਂ ਤੁਹਾਨੂੰ ਕਿਸੇ ਵੀ ਸਿਆਣੇ ਬੰਦੇ ਨੂੰ ਗਰਗ ਸਾਹਿਬ ਬੈਠੇ ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਗਰਗ ਸਾਹਿਬ ਨੂੰ ਹੀ ਪੁੱਛ ਲਿਓ ਤੁਸੀਂ ਐਲੀਮੀਨੇਟ ਕਰਨ ਲੱਗ ਗਏ ਵੀ ਕਮਿਊਨਿਸਟ ਨੂੰ ਐਲੀਮੀਨੇਟ ਕਰ ਦਿਓ ਕਾਂਗਰਸ ਨੂੰ ਐਲੀਮੀਨੇਟ ਕਰ ਦਿਓ ਆਮ ਆਦਮੀ ਪਾਰਟੀ ਨੂੰ ਐਲੀਮੀਨੇਟ ਕਰ ਦਿਓ ਜੇ ਕਮਿਊਨਿਸਟ ਥੋੜੇ ਬਹੁਤ ਰਹਿਣਗੇ ਤਾਂ ਜਮਹੂਰੀਅਤ ਬਚੀ ਰਹੂਗੀ ਜਿਹੜੇ ਗਰਗ ਸਾਹਿਬ ਨੇ ਐਗਜ਼ਾਮਪਲ ਦਿੱਤੀ ਹੈ ਠੀਕ ਹੈ ਸੰਗੜਾ ਸਾਹਿਬ ਤੁਹਾਡਾ ਪੁਆਇੰਟ ਆ ਗਿਆ ਸੱਚ ਬੋਲਣ ਵਾਲੇ ਲੋਕ ਹੋਣਗੇ ਨਾ ਜ਼ੋਰ ਲਾ ਕੇ ਸੱਚੀਆਂ ਨਹੀਂ ਹੋਣਗੇ ਸੰਗੜਾ ਸਾਹਿਬ ਤੁਹਾਡਾ ਪੁਆਇੰਟ ਆ ਗਿਆ ਸੰਗੜਾ ਸਾਹਿਬ ਜਿਹੜੀ ਗੱਲ ਉਹ ਕਹਿਣਾ ਚਾਹ ਰਹੇ ਹੋ ਵਿਰੋਧ ਦੀ ਆਵਾਜ਼ ਸੁਣਨ ਦਾ ਮਾਦਾ ਰੱਖੋ ਗੱਲ ਉੱਥੇ ਆ ਕੇ ਰੁਕੀ ਹੈ ਬਿਲਕੁਲ ਮੇਰਾ ਮਤਲਬ ਇਹੀ ਆ ਬੇਸਿਕਲੀ ਇਦਾਂ ਹੀ ਮੈਂ ਕਾਂਗਰਸ ਦੀ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਇੱਕ ਮਿੰਟ ਜਵਾਬ ਲੈ ਲਓ ਜੀ ਹੁਣ ਤੁਸੀਂ ਜਵਾਬ ਲੈ ਲਓ ਤੁਸੀਂ ਆਪਣੀ ਗੱਲ ਦਾ ਆਪ ਬੋਲੋ ਸਾਹਿਬ ਬੋਲੋ ਇਸ ਤਰ੍ਹਾਂ ਹੈ ਇਹ ਜਿਨ੍ਹਾਂ ਦੀ ਗੱਲ ਕਰਦੇ ਕਿ 25 ਸਾਲ ਰਾਜ ਕੀਤਾ 25 ਸਾਲ ਉਹਨਾਂ ਨੇ ਜੁੱਤੀ ਨਾਲ ਰਾਜ ਕੀਤਾ ਜੇ ਕੋਈ ਆਵਾਜ਼ ਚੱਕਦਾ ਸੀ ਉਹਦਾ ਕਤਲ ਹੋ ਜਾਂਦਾ ਸੀ ਔਰ ਅੱਜ ਸਾਊਥ ਦੇ ਵਿੱਚ ਜਿੱਥੇ ਉਹ ਰਾਜ ਕਰ ਰਹੇ ਨੇ 150 ਦੇ ਉੱਪਰ ਸੰਘ ਦੇ ਔਰ ਬੀਜੇਪੀ ਦੇ ਲੋਕਾਂ ਨੂੰ ਕਤਲ ਕਰ ਦਿੱਤਾ ਗਿਆ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਉੱਥੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਨੇ ਲਾਲ ਝੰਡੇ ਵਾਲਿਆਂ ਦੀਆਂ ਇਹ ਕਦੀ ਉਹਨਾਂ ਦੀ ਹਮਾਇਤ ਕਰਨ ਲੱਗੇ ਨੇ ਇੱਥੇ ਬਹਿ ਕੇ ਤੁਸੀਂ ਅੱਜ ਉਹਨਾਂ ਦੇ ਰਾਜ ਦੇ ਵਿੱਚ ਚੂਣ ਨਹੀਂ ਕਰ ਸਕਦੇ ਉਹਨਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਕਰ ਸਕਦੇ ਅਗਲੇ ਦਿਨ ਤੁਹਾਡੀ ਅਰਥੀ ਨਿਕਲਦੀ ਉੱਥੋਂ ਦੀ ਤੁਸੀਂ ਉਹਨਾਂ ਦੇ ਇਲਜ਼ਾਮ ਲਾ ਰਹੇ ਹੋ ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਤੁਸੀਂ ਵੀ ਜੁੱਤੀ ਦੇ ਸਾਰੇ ਰਾਜ ਕਰਦੇ ਹੋ ਡੈਮੋਕ੍ਰੇਸੀ ਤੁਸੀਂ ਉੱਥੇ ਚਲਾ ਕੇ ਦਿਖਾਓ ਨਾ ਆ ਹੁਣ ਇੱਕ CA ਦੇ ਜਿਹੜਾ ਸੀਗਾ ਫੇਵਰ ਦੇ ਚੱਕਰ ਉੱਥੇ ਇੱਕ ਕਾਰਗਮ ਕਰ ਰਹੇ ਸੀਗੇ ਉੱਥੇ ਕਿਸ ਤਰੀਕੇ ਨਾਲ ਉਹਨਾਂ ਨੂੰ ਕੁੱਟਿਆ ਗਿਆ ਕਿਸ ਤਰੀਕੇ ਨਾਲ ਉਹਨਾਂ ਨੂੰ ਅਫਸਰਾਂ ਤੱਕ ਪਹੁੰਚਾ ਦਿੱਤਾ ਗਿਆ ਇਹ ਡੈਮੋਕ੍ਰੇਸੀ ਦੀ ਗੱਲ ਕਰਦੇ ਨੇ ਇਲੈਕਸ਼ਨ ਲਾਲ ਝੰਡੇ ਵਾਲਿਆਂ ਦੀ ਗੱਲ ਕਰਦੇ ਨੇ ਕਿ ਉਹ ਕੁਝ ਕਰਦੇ ਨਹੀਂ 25 ਸਾਲ ਉਹਨਾਂ ਨੇ ਵੈਸਟ ਬੰਗਾਲ ਦੇ ਵਿੱਚ ਕਿਸੇ ਨੂੰ ਸਿਰ ਨਹੀਂ ਚੱਕਰ ਦਿੱਤਾ ਲਾਲ ਝੰਡੇ ਕਰਦੇ ਰਹੇ ਹੁਣ ਲਾਲ ਝੰਡੇ ਲਾਲ ਝੰਡੇ ਕਰਕੇ ਇੰਡੀਆ ਡੈਮੋਕ੍ਰੇਸੀ ਡਾਊਨ ਹੋਇਆ
देखो अज जो भी चल रहा है चाहे वह यूनिवर्सिटीज में चल रहा है कौन चक रहा है उस चीज की आवाज कौन झंडा कि लैके अगर चल रहा है केड़ा बैनर सब तो अगे आ रहा है एशिया बहुत पिछे खड़े हैं इस रैंकिंग आस्ट्रेलिया के खेतर च मलेशिया ताइवान तो अभी पिछे खड़े हैं सवाल है सुपना पालते हैं सुपर पावर बनता मैं एक भी दस दूं 5 ट्रिलियन इकोनमी का सुपना असं पाल रहे हैं तो डेमोक्रेसी के रैंकिंग आऊगी फिर यहोजे सुपने तो जुमने लगते हैं देखो 5 ट्रिलियन इकोनमी तो क्योंकि जो 4 गुना वैल्थ इन्ह के राज हो गई है निचले 73% के मुकाबले 1% की वो 5 ट्रिलियन हो भी जाए तो उन्होंने को ही रहनी है ना सारिया बैंक फेल हो रही ने दूजा इन्हों का यह कहना लाल झंडा ये कम्यूनिस्ट ये सोच है एक और कोई भी सोच रखने की हिंदुस्तान यही यही निशानी है कि किन्नी इनटॉलरेंस है इन्हें जे कोई जी चुनी हुई सरकार गलत करती वह विरोध करो उत्थे डट के करो जलसे जुलूस करो कोई रोकता है सवाल यह है कि विरोध कर नहीं देंगे इन दे तो उत्तों एक हुक्म आता वो थले तक बिल्कुल उस तरह लागू होना है और इन्हों का नीता इतने कह के गया भी साढ़े तो जी उत्तों हुक्म हो गया वो थले तक जाना इतने मैं किसी डिफेंड नहीं करता किसी ने पर एक गल पक्की है भी कांग्रेस ने भी डेमोक्रेसी ने तोड़िया उच कोई शक नहीं है उस दी लीह नूं इन्होंने बहुत ही तेजी नाल अगे वधाता उसी कश्मीर दी जम्मू कश्मीर का जो मसौदा सी उन्हूं भी तोड़िया पर बीजेपी इत्थे हिंदुत्वा दा एजेंडा खड़ा करके इहदे विच आपदा जिहड़ा राज है वह पहिलां दूजिआं नूं मिनोरिटीज़ नूं फिर उस तो बाद दलतों क्योंकि इन्हें तो मनुस्मृति राज करना चाहते हैं मनुस्मृति इज एंटी डेमोक्रेसी ये मॉडर्न स्टेट पोस्ट मॉडर्न डेमोक्रेसी एदा इन्हों ऊड़ा आड़ा जा तो पता नहीं जा जानबूझ के क्योंकि तो कहें जी मनुस्मृति वाला जेडे चार ये पैर चो निकले ने यह उस तरह का राज करना इस करके हर एक जगह के उत्ते किसी से इन्हों पुछो भी सरविंदर सिंह कौन सी जिथे इतने हमला हो जाके वह दिखाई सी कंटोनमेंट अज तुम बड़े वो झंडा बरदार बनते हो आ दविंदर सिंह कौन है ये तो ये गल नहीं करते दूजों जेडे डेमोक्रेसी बचाते ने जिन्होंने जिंदगियां कुरबान करिया ने जिन्होंने काले पानी च रहे ने जिन्होंने 18-18 साल की उम्र च शहीदियां लिया ने गैर सरकारी संस्थावां दे हुंदे ममता बनर्जी देश नहीं चला रही मोदी सरकार एक छोटा जिहा ब्रेक लेना एक छोटा ठीक है स्टेट से भी स्टेट के ढांचे है उन्होंने भी हिलाया भुल्लर साहब सानू मनना पौगा इस चीज को जो संघी ढांचा है उनते भी सवाल उनते भी सवाल उठते सारिया ताकत ले लिया है एक छोटा एक मिनट सगड़ा साहब एक मिनट प्लीज एक छोटा जिहा होर ब्रेक लवेंगे ब्रेक तो वापस आके आखिरी हिस्से में चुमके भी समझने की जरूरत है कि इस पर मंथन होना चाहिए इन पर कोई एक्शन प्लान तैयार होना चाहिए ज सवाल यह है कि इन पर सिर्फ यहोजी बहस करके असी मुद्दों तो भटकते रहेंगे असल मुद्दों की गल कदों करांगे इस सवाल के विचाले एक सवाल यह भी खड़ा होना चाहिए कि डेमोक्रेसी की रैंकिंग के जो नुकसान हो रहा कि अखौती राष्ट्रवाद वो वड्डी वजह तो नहीं ब्रेक तो वापस आके पुछूंगा जरूर सवाल ही पूछ रहे हैं इस सवाल का जवाब मांग रहे हैं कि दुनिया की सब तो वड्डी जमहूरीत नूं छोटे छोटे मुल्कां तो सबक सीखना पवेगा रटगर्क हाँ जी अखौती राष्ट्रवाद ये जिहड़े मुद्दे इन्होंने दिए है जिहड़े कैटेगरी ने बनाई है जिहड़े पैरामीटर इन्होंने सैट किए है उनके अखौती राष्ट्रवाद भी वड्डी वजह है या नहीं बहुत वड्डी वजह है के पी जी जब असी देखो एक गल है जब तुसी एक स्टेट इवॉल्व हो रही है एक मनुखता इवॉल्व हो रही है कोई जमाना सी गुलामी हुंदी सी संगल ला के बेचे जांदे सी बंदे मंडियां च पशुआं दी तरह
कोई जमाना सी लोगों को रोटी खाने को नहीं मिलती सी, पत्ते खा के गुजारा करते सी। सो असी जो उस दी गल ना करांगे उस जमाने दियाँ पत्थर युग दियाँ तो असी फेल होवांगे। हालांकि उदों भी बहुत कुछ होया, ये नहीं भी उदों तरक्की नहीं हुई। साढ़े एक ये अखौती राष्ट्रवाद पैदा करके, ये हिंदुओं का देश है, ये ना करी हिंदुओं का देश रहा। जिहड़े सो कॉल्ड हिंदू कहिंदे ने अपने आप नूं, उन्हां ने इहनूं हज़ार साल गुलाम रखाया है। इत्थे शाक आए, हून आए, इत्थे गुलामा वंश आया, इत्थे मुगल आए, वो के कौन सीगे, वो किने मतलब लिआंदे, कौन इत्थे हारे। इत्थे जे पृथ्वीराज चौहान सी तां जयचंद भी सी, इत्थे गदार भी रहे ने, उही सो कॉल्ड हिंदू ही। इत्थे बाई धारां दे राजे एक पासे औरंगजेब नाल रले हुंदे सी, एक पासे गुरु गोबिंद सिंह दे नाल भी हुंदे सी, कुछ कुछ उहदे विरुद्ध भी लड़दे रहे ने। सो ये गल कहनी, और देश भगती दे मामले दे विच भी बहुत सारे अंग्रेज़ां दे पिट्ठू रहे ने, वह हिंदू भी रहे ने, वह सिख भी रहे ने, मुसलमान भी रहे ने, ईसाई भी रहे ने। क्योंकि ये सवाल ये नहीं है, ये धर्म का सवाल नहीं। एक तो यह जिहड़ा असी इन्नी ज़्यादा कोशिश करके अज मॉडर्न स्टेट वल नूं वध रहे सी, मैं नहीं कहिंदा स्टेट बहुत चंगी हो गई सी, इस स्टेट ने बहुत कुछ करता, पर एक गल मैं पक्की कहण नूं तैयार हाँ जिहड़ी इत्थे कहा जा रहा है। मेरे वर्गा बंदा जिहड़ा पिंड च बैठा सी, जिहनूं बोरी घरों चुक के लिजाणी पैंदी सी, पंजाबी च पढ़ाई करके दुनिया की जिहड़ी सब तो उच्ची डिग्री है डॉक्टरी दी, वो जे प्राप्त कर गया, वो सिर्फ आजादी घलाटियां करके गया। वह आ राष्ट्र झूठे राष्ट्रवाद नाल नहीं करके गया, वह हिंदुत्ववाद के नाल नहीं करके गया, वह हिंदू होने करके नहीं करके गया, वो इस करके गया कि देश आज़ाद होया, कुछ लोग नीहां च चिने गए और अगे तरक्की हुई। पूर्ण लोकतंत्र की कैटेगरी भारत का नाम ही है नहीं, सवाल ही नहीं, बाई देश है, मतलब 13 साल के निगार वाली गए पूर्ण लोकतंत्र। मैं कहना इतने अद्धा लोकतंत्र भी नहीं, पूर्ण लोकतंत्र तो बहुत वड्डी चीज़ है। अजे असी अद्धे लोग, असी तो अज जिहड़ा लोकतंत्र साडे संविधान च मिले होया है, असी तो संविधान नूं तोड़न की गल कर रहे हैं सारी। असी हर चीज़ नूं ये सारिया बाकी पार्टियां भी विरोधी पार्टियां डर जांदियां ने वी पाकिस्तान का नाम ले लिए, ठीक है कांग्रेसियों बारे भी डर जाते भी असाम से आप सवाल कर रहे नहीं आदि विचार स्टैंड है जी। सवाल यह इतने डट के अच्छ कहना पेगा भी ये देश हिंदुस्तानिया का, ये देश भारतीयों का, जेडे उरे पैदा हुए ने, जेडे उरे है, इन्होंने तुम कुछ नहीं कह सकते, बनाई जाओ तुम आपका NRC बना। दूजा धर्म के नाते, जात के नाते, तो पैसे के नाते साडा संविधान कोई फिक्रा नहीं करता। ये नहीं है भी ये गरीब है इनू स्कूल दाखला नहीं देना, इनू अमीर नहीं दो, जा ये ब्राह्मण है तो दो। ये ब्राह्मणवादी नीति दे होनी चाहते, ब्राह्मणिज्म लागू करना चाहते हैं। तो संस्कृत हुण तुसीं न्यू एजुकेशन पॉलिसी देख लो, उस संस्कृत तुसीं नैशनल मैडिकल कमीशन देख लो, उहदे विच सारी डाक्टरी का पट्ठा फसाता, मॉडर्न डाक्टरी खत्म करती है। तुसीं देखो सही जाके जद इत्थों दे जिहड़े डाक्टर पैदा होणगे, क्योंकि योगा करी जाओ, मैं ये नहीं कहता भी योगा माड़ा है, तुसीं करो, पर योगा नाल तुसीं वड्डे वड्डे ऑपरेशन ते वो सारा कुछ नहीं कर सकते। सो योगा आपदी थां ते है, एक्सरसाइज अपनी थां ते है, देसी दवाइयां आपदी थां ते ने, पर ओनू मॉडर्न मेडिसिन नू, यानी कि हर का अपना रोल है, मॉडर्न साइंस नू तुसी रिप्लेस नहीं कर सकते। रोपड़ साहब, सवाल तुहाडे ते है, तुसी चाहुंदे हो देश मजबूत होवे, भारत आ जिहड़ा सुपर पावर बने, बहुत वधिया मुल्क होवे, साडे मुल्क दा नाम है जिहड़ा ओह वड्डे वड्डे मुल्कां विच शामिल होवे, जिन्हां कोल बहुत बहुत शक्ति है, आर्थिक शक्ति गल कर रहा मैं, हथियारां वाली शक्ति नहीं चाहीदी। रोपड़ साहब तुसी चाहुंदे हो? बिल्कुल, मैं तां देखो गल फिर तुसी आपदी पार्टी दा पद्धर वधाओ, विरोध की आवाज़ चुको, जिथे तुहानू विरोध है उस तरीके ना करो जिहड़ा जिहड़ा इन्हां नू बर्दाश्त हो जाए, पर जिहड़ा जिहड़ा ये तुहाडे ते ट्रैप करदे तुसीं उहदे विच ना फसिया करो। पाकिस्तान असी इन्हां दे बिल्कुल ट्रैप च कोई असी ना फसीए ना फसना है, और असी जित्थों तक साडे विरोध की गल है असी निडर हो के आपदा जिहड़ा विरोध पाउंदे नहीं। जे ओह मंदिरां वल तुर रहे तुसीं मंदिरां वल तुर पैंदे हो, जे ओह गुरद्वारा साहिबां वल तुसीं गुरद्वारा साहिबां वल तुर पैंदे हो। सर मैनूं नहीं, मैं सवाल कर रहा ना, इहदे करके दस रहा, तुसीं उहनां ट्रैप च फसदे पए हो। फिर उसका भी जवाब देने की कोशिश करूंगा। देखो अज जो जिस किस्म का माहौल चल रहा है, मैं तुहानू पहला भी कहा किसी डरन की लोड़ नहीं, ना असी डरीए, इन्हों के झूठे इन्हों तो सर्टिफिकेट असी नहीं लेने भी ये अज बंडणगे, क्योंकि देश की आजादी जिन्हों का रोल ही कोई नहीं, जिन्होंने पार्टीसपेट ही नहीं किया, वो आके दसणगे बच भी देश को देश के विच वह कौन है। मैं दूजी गल, मैं डॉक्टर साहब की गल बिल्कुल सहमत हाँ, अज बार बार ये गल मोहन भागवत जी वालों कहना भी 130 करोड़ हिंदू ने, 130 करोड़ हिंदू ने की मतलब है, किधरों लेके जाना चाहते हैं वो देश को। इतों ये देश एक गुलदस्ता है,
ਇਹਦੇ ਵਿੱਚ ਵੱਖਰੇ ਵੱਖਰੇ ਕਿਸਮ ਦੇ ਲੋਕ ਹੈ ਔਰ ਇਸ ਗੁਲਦਸਤੇ ਨੂੰ ਉਵੇਂ ਖਿੜਿਆ ਰਹਿਣ ਦੇਣਾ ਚਾਹੀਦਾ ਔਰ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਕੇ ਪਹਿਰਾ ਦੇਣਾ ਪਊਗਾ। ਮੈਂ ਤੁਹਾਨੂੰ ਇੱਕ ਪਹਿਲਾਂ ਵੀ ਇੱਕ ਗੱਲ ਕਹੀ ਆ ਵੀ ਮੈਨੂੰ ਮੈਂ ਕੋਈ ਇਸ ਲਈ ਵੀ ਮੈਂ ਇਸ ਚੈਨਲ 'ਤੇ ਬੈਠਾ, ਮੈਂ ਉਹਨਾਂ ਨੂੰ ਵੀ ਕ੍ਰਿਟੀਸਾਈਜ਼ ਕਰਦਾ ਜਿੰਨਾ ਤੁਸੀਂ ਜਾਣਦੇ ਹਾਂ ਇਹੋ ਜਿਹੀ ਸਾਰਥਕ ਬਹਿਸ। ਮੈਂ ਕਹਿੰਦਾ ਜੇ ਅੱਜ ਸਾਰਥਕ ਮੁੱਦੇ 'ਤੇ ਲੈ ਕੇ ਆਏ ਹੋ ਤੁਸੀਂ, ਤੁਹਾਨੂੰ ਸਲੂਟ ਹੈ। ਜਿੱਥੇ ਸਾਡਾ ਕੋਈ ਕ੍ਰਿਟੀਸਿਜ਼ਮ ਹੈ ਅਸੀਂ ਉਸ ਨੂੰ ਮੰਨਿਆ ਔਰ ਮੰਨਣ ਨੂੰ ਤਿਆਰ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਨਾ ਕਰੋ, ਕਿਉਂਕਿ ਜਿੱਥੇ ਕਿਤੇ ਕਾਂਗਰਸ ਤੋਂ ਗਲਤੀਆਂ ਰਹੀਆਂ ਨੇ ਔਰ ਉਹ ਕਾਂਗਰਸ ਨੇ ਉਸਦਾ ਭੁਗਤਿਆ ਵੀ ਹੈ, ਔਰ ਮੈਂ ਇਸ ਗੱਲ 'ਚ ਕਿਤੇ ਕਹਿਣ ਨੂੰ ਤਿਆਰ ਨਹੀਂ ਕਿਤੇ ਕਾਂਗਰਸ ਤੋਂ ਗਲਤੀਆਂ ਨਹੀਂ ਹੋਈਆਂ ਨੇ, ਪਰ ਇਹ ਕਿਸੇ ਨੂੰ ਕਹਿ ਕੇ ਵੀ ਤੂੰ ਗਲਤੀ ਕੀਤੀ ਹੁਣ ਮੈਂ ਕਰੂੰਗਾ, ਇਹ ਵੀ ਗੱਲ ਗਲਤ ਹੈ। ਹੁਣ ਹੋ ਕੀ ਰਿਹਾ, ਹੁਣ ਇਹ ਹੋ ਕੀ ਰਿਹਾ। ਹੁਣ ਇਹ ਜੋ ਕਹਿੰਦੇ ਨੇ ਬਾਰ ਬਾਰ ਵੀ ਕਾਮਰੇਡਾਂ ਨੇ ਗਲਤੀ ਕੀਤੀ ਤਾਂ ਅਸੀਂ ਕਰਦੇ ਹਾਂ, ਉਹਨਾਂ ਨੇ ਗਲਤੀ ਕੀਤੀ ਕਾਂਗਰਸ ਨੇ ਕੀਤੀ ਤਾਂ ਅਸੀਂ ਕਰਦੇ ਹਾਂ, ਇਹ ਕੋਈ ਗੱਲ ਅਸੀਂ ਦੇਸ਼ ਨੂੰ ਉੱਪਰ ਲਿਜਾਣ ਵਾਸਤੇ ਨਹੀਂ ਕਰ ਰਹੇ। ਅੱਜ ਦੇਸ਼ ਨੂੰ ਲੋੜ ਹੈ। ਜਦੋਂ ਤੁਸੀਂ ਇੱਕ ਮਿੰਟ ਆਰਥਿਕਤਾ ਦੀ ਗੱਲ ਕੀਤੀ ਸੀ, ਦੇਸ਼ ਨੂੰ ਜਦੋਂ ਤੱਕ UPA ਦਾ ਟਾਈਮ ਰਹੋ ਸਾਡੇ ਵੇਲੇ ਐਵਰੇਜ ਜਿਹੜੀ GDP ਹੈ 8.5% ਰਹੀ ਹੈ, ਜਿਹੜੀ ਕਿ ਹੁਣ 5% ਤੋਂ ਥੱਲੇ ਆ ਗਈ। ਇਸ ਕਰਕੇ ਇਹ ਜਿਹੜਾ ਅਸੀਂ ਆਰਥਿਕ ਤੌਰ ਤੇ ਜੋ ਹੈਗਾ ਦੇਸ਼ ਨੂੰ ਅਸੀਂ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ ਔਰ ਆਪਣੇ ਪੈਰਾਂ ਦੇ ਖੜੇ ਕਰਦੇ ਸੰਗੜਾ ਸਾਹਿਬ ਸੰਗੜਾ ਇੱਕ ਮਾਰ ਰਿਹਾ ਸੰਗੜਾ ਸਾਹਿਬ ਇਹ ਉਹਦੀ ਵੀ ਨਿਸ਼ਾਨੀ ਹੈ। ਹਿੰਦੂ ਮੁਸਲਮਾਨ ਅਸੀਂ ਕਰਦੇ ਪਏ ਹਾਂ, ਹਰ ਮੁੱਦੇ ਦੇ ਵਿੱਚ ਹਿੰਦੂ ਮੁਸਲਮਾਨ ਕਰਦੇ ਪਏ ਹਾਂ। ਸਾਨੂੰ ਰੋਟੀ ਚਾਹੀਦੀ ਹੈ, ਗਰੀਬੀ ਤੋਂ ਮੁਕਤੀ ਚਾਹੀਦੀ ਹੈ, ਬੇਰੁਜ਼ਗਾਰੀ ਤੋਂ ਮੁਕਤੀ ਚਾਹੀਦੀ ਹੈ, ਅਸੀਂ ਉਹਨਾਂ ਮੁੱਦਿਆਂ ਦਾ ਜ਼ਿਕਰ ਨਹੀਂ ਕਰਦੇ ਪਏ, ਇਸ ਕਰਕੇ ਸਾਡੇ ਲੋਕਤੰਤਰ ਨੂੰ ਨੁਕਸਾਨ ਹੋ ਰਿਹਾ, ਮੈਨੂੰ ਇਉਂ ਲੱਗਦਾ। ਦੇਖੋ ਜੀ, ਆਰਥਿਕ ਮਸਲੇ ਕਿਸੇ ਵੀ ਸਰਕਾਰ ਨੇ ਹੱਲ ਨਹੀਂ ਕੀਤੇ ਹੈਗੇ। ਧਰਮ ਦੇ ਮਸਲੇ ਉਠਾ ਕੇ, ਕਿਉਂਕਿ ਉਹ ਸੈਂਸੇਸ਼ਨਲ ਗੱਲ ਬਣ ਜਾਂਦੀ ਆ, ਲੋਕਾਂ ਨੂੰ ਇਨਸਿਕਿਉਰਟੀ ਇੱਕ ਫਿਰਕੇ ਨੂੰ ਹੋ ਜਾਂਦੀ ਆ, ਦੂਸਰੇ ਨੂੰ ਮਤਲਬ ਇਸ ਤਰ੍ਹਾਂ ਉਹ ਧਾਰਮਿਕ ਭਾਵਨਾਵਾਂ ਭੜਕਾ ਕੇ ਲੋਕਾਂ ਨੂੰ ਇੱਕ ਦੂਸਰੇ ਨਾਲ ਲੜਾ ਕੇ, ਜਿੱਦਾਂ ਡਾਕਟਰ ਗਰਗ ਹੋਣਾ ਨੇ ਪਹਿਲਾਂ ਕਿਹਾ ਹੈ, ਉਹਦੇ ਨਾਲ ਹੀ ਆਪਣਾ ਕੰਮ ਜਿਹੜਾ ਆ ਚਲਾਈ ਜਾਂਦੇ ਆ। ਦੇਖੋ ਡੈਮੋਕ੍ਰੇਸੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਹੋਰ ਬਹੁਤ ਕੰਮ ਕਰਨ ਵਾਲੇ ਪਏ ਆ, ਐਜੂਕੇਸ਼ਨ ਦਾ ਮਸਲਾ ਪਿਆ ਆ, ਸਿਹਤ ਸਹੂਲਤਾਂ ਦਾ ਮਸਲਾ ਪਿਆ ਆ, ਰੁਜ਼ਗਾਰ ਦਾ ਮਸਲਾ ਪਿਆ ਆ, ਹੋਰ ਇੱਦਾਂ ਦੇ ਸਾਰੇ ਕੰਮ ਤੇ ਉੱਧਰ ਤਾਂ ਸਰਕਾਰਾਂ ਦਾ ਧਿਆਨ ਹੀ ਹੈ ਨਹੀਂ। ਪੰਜਾਬ 'ਚ 2 ਫੈਕਟਰੀਆਂ ਜਿਹੜੀਆਂ ਚੱਲਦੀਆਂ ਸੀ ਉਹ ਵੀ ਬੰਦ ਕਰਵਾਤੀਆਂ, ਉਹਦੇ ਵਿੱਚ ਵੀ ਧਰਮ ਆ ਗਿਆ। ਹਾਂਜੀ, ਮਤਲਬ ਕਾਫੀ ਦੇਰ ਪਹਿਲਾਂ ਦੀ ਗੱਲ ਆ ਭਾਵੇਂ ਇਹ, ਅਤੇ ਅਵਾਰਾ ਪਸ਼ੂਆਂ ਨੂੰ ਸਾਂਭਿਆ ਨਹੀਂ ਜਾ ਰਿਹਾ, ਜਾਂ ਤਾਂ ਉਹਨਾਂ ਨੂੰ ਸੰਭਾਲ ਲਓ। ਮਤਲਬ ਹਰ ਪਾਸੇ ਪ੍ਰੋਬਲਮ ਵਧਾਈ ਜਾ ਰਹੀ ਆ, ਘਟਾਈ ਨਹੀਂ ਜਾ ਰਹੀ। ਡੈਮੋਕ੍ਰੇਸੀ ਦੀ ਇੱਕ ਕਾਂਗਰਸ ਨੇ ਜ਼ਰੂਰ ਚੰਗਾ ਕੰਮ ਕੀਤਾ ਸੀਗਾ, ਡਾਕਟਰ ਮਨਮੋਹਨ ਸਿੰਘ ਦੀ ਬਦੌਲਤ ਹੋਇਆ RTI ਲੈ ਕੇ ਆਇਆ। ਹਾਂ, ਪਤਾ ਲੱਗਣ ਲੱਗ ਗਿਆ ਵੀ ਫਾਈਲਾਂ 'ਚ ਜਿਹੜੀ ਚੀਜ਼ ਪਈ ਆ ਉੱਥੇ ਤਾਂ ਦੇਖੋ ਨਾ ਕਿਹੜਾ ਚੌਥੇ ਥਾਂ ਦੇ ਬੰਦੇ ਨੂੰ ਤਰੱਕੀ ਦਿੱਤੀ ਪਹਿਲੇ ਵਾਲੇ ਬੰਦੇ ਨੂੰ ਛੱਡ ਕੇ, ਪਤਾ ਲੱਗਣ ਲੱਗ ਗਿਆ ਉਹਦੇ ਨਾਲ ਕਿੰਨਾ ਫਰਕ ਪਿਆ। RTI ਐਕਟੀਵਿਸਟ ਪੈਦਾ ਹੋਏ, ਲੋਕਾਂ ਨੂੰ ਇਨਸਾਫ ਵੀ ਮਿਲਣ ਲੱਗ ਗਿਆ, ਕਈਆਂ ਵਿਚਾਰਿਆਂ ਦਾ ਕਤਲ ਵੀ ਹੋ ਗਿਆ RTI ਐਕਟੀਵਿਸਟ ਦਾ। ਉਹ ਡੈਮੋਕ੍ਰੇਸੀ ਵੱਲ ਨੂੰ ਕਦਮ ਹੈ। ਠੀਕ ਹੈ ਭੁੱਲਰ ਸਾਹਿਬ, ਤੁਸੀਂ ਤਾਂ RTI ਵੀ ਕਮਜ਼ੋਰ ਕਰਤੀ। ਨਹੀਂ, ਕਿੰਨੇ RTI ਕਮਜ਼ੋਰ ਕਰਤੀ? ਤੁਸੀਂ ਅੱਜ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਇਨਫੋਰਮੇਸ਼ਨ ਲੈ ਸਕਦੇ ਹੋ ਉਹ 'ਚ ਅਸੀਂ ਕੀਤਾ। ਦੇਖੋ, ਬਾਰ ਬਾਰ ਗੱਲ ਜਿਹੜੀ ਕਰਨੀ ਕਿ ਸਿਰਫ ਔਰ ਸਿਰਫ ਜਿਹੜਾ ਹੈ ਕਿ 50 ਸਾਲਾਂ 'ਚ ਹੀ ਹਿੰਦੁਸਤਾਨ ਦਾ ਬੇੜਾ ਗਰਕ ਹੋ ਗਿਆ ਜੀ, ਔਰ ਹਿੰਦੁਸਤਾਨ ਬਰਕਤ ਹਾਸ਼ੀਏ 'ਤੇ ਆ ਗਿਆ ਜੀ, ਖਤਮ ਕਰਤਾ ਜੀ। ਮਤਲਬ ਜਿਹੜੀਆਂ ਪਹਿਲਾਂ ਇੱਥੋਂ ਸਰਕਾਰਾਂ ਰਹੀਆਂ ਜਿਨ੍ਹਾਂ ਦੇ ਟਾਈਮ ਦੇ ਵਿੱਚ 5.5 ਲੱਖ ਜਦੋਂ ਹਿੰਦੂ ਰਾਤੋਂ ਰਾਤ ਕੱਢ ਦਿੱਤਾ ਗਿਆ ਸੀ, ਉਹਨਾਂ ਦੀਆਂ ਕੁੜੀਆਂ ਕਤਲ ਕਰ ਦਿੱਤੀਆਂ ਗਈਆਂ ਸੀ, ਰੇਪ ਕੀਤੇ ਗਏ ਸੀਗੇ, ਜਾਇਦਾਦਾਂ ਉਹਨਾਂ ਦੀਆਂ ਕਬਜ਼ਾ ਕਰ ਲਈਆਂ ਗਈਆਂ ਸੀਗੀਆਂ, ਉਦੋਂ ਡੈਮੋਕ੍ਰੇਸੀ ਕਿੱਥੇ ਸੀ? ਉਦੋਂ ਤਾਂ ਕੋਈ ਨਹੀਂ ਬੋਲਿਆ ਸੀਗਾ, ਨਾ ਮੀਡੀਆ ਬੋਲ ਰਿਹਾ ਸੀਗਾ, ਨਾ ਬੁੱਧੀਜੀਵੀ ਬੋਲ ਰਹੇ ਸੀਗੇ, ਨਾ ਕੋਈ ਬਾਲੀਵੁੱਡ ਵਾਲਾ ਬੋਲਦਾ ਸੀਗਾ, ਔਰ ਸਾਰੇ ਲੋਕ ਸ਼ਾਂਤ ਸੀਗੇ ਜੀ। ਕਿਉਂ ਬੋਲਣਾ ਸ਼ੁਰੂ ਹੋ ਗਏ ਸਾਰੇ ਲੋਕ? ਨਹੀਂ, ਮੈਂ ਉਹ ਦੱਸ ਰਿਹਾ ਨਾ, ਕਿਉਂਕਿ ਸਾਰਿਆਂ ਨੂੰ ਤਕਲੀਫ ਹੈ, ਸਾਰੇ ਹਾਸ਼ੀਏ 'ਤੇ ਚਲੇ ਗਏ ਆ। ਅੱਜ ਨਜ਼ਰ ਆ ਰਿਹਾ ਵੀ ਸਾਡੇ ਕੋਲ ਹੋਰ ਤਾਂ ਕੋਈ ਮੁੱਦਾ ਹੈ ਨਹੀਂ, ਸਰਕਾਰ ਦੇ ਖਿਲਾਫ ਹੋਰ ਕੁਛ ਕਰ ਨਹੀਂ ਸਕਦੇ ਅਸੀਂ, ਆਹੀ ਜਿਹੜਾ ਹਿੰਦੂ ਮੁਸਲਿਮ ਵਾਲਾ ਜਾਂ ਹੋਰ ਜਿਹੜੇ ਰੌਲੇ ਪਾਵਾਂਗੇ ਸ਼ਾਇਦ ਸਾਨੂੰ ਜਿਹੜਾ ਕੁਛ ਵੋਟ ਬੈਂਕ ਸਾਨੂੰ ਮਿਲ ਜੂਗਾ, ਅਸੀਂ ਉੱਪਰ ਆ ਜਾਵਾਂਗੇ। ਇਹਦੇ ਨਾਲ ਨਾ ਦੇ ਸਰਕਾਰ ਬਣਾ ਸਕਣਗੇ, ਇਹੋ ਜਿਹੀਆਂ ਗਲਤ ਫਹਿਮੀਆਂ ਪੈਦਾ ਕਰਕੇ ਨਾ ਦੇ ਸਰਕਾਰ ਬਣਾ ਸਕਦੇ ਨਾ ਹੀ ਆ ਸਕਦੇ ਆ। ਤੁਸੀਂ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਜਿਹੜਾ ਇੱਕ ਦਿੱਲੀ ਦੇ ਵਿੱਚ ਧਰਨਾ ਲੱਗਾ ਹੋਇਆ, ਉੱਥੇ ਕਾਂਗਰਸ ਦੇ ਬੜੇ ਪ੍ਰਵਕਤਾ ਗਏ ਨੇ, ਬੜੇ ਲੋਕਾਂ ਨੇ ਜਾ ਕੇ ਉੱਥੇ ਸਟੇਟਮੈਂਟਾਂ ਦਿੱਤੀਆਂ ਨੇ। ਕੀ ਸਟੇਟਮੈਂਟਾਂ ਨੇ ਉੱਥੇ? ਕੀ ਉਹਨਾਂ ਨੇ CA ਦੇ ਉੱਤੇ ਜਾ ਕੇ ਇਹ ਕਿਹਾ ਕਿ ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਉੱਤੇ ਜਿਹੜਾ ਹੈਗਾ ਇਹ ਲਾਗੂ ਹੁੰਦਾ, ਤੁਹਾਡੇ ਉੱਤੇ ਕੋਈ ਲਾਗੂ ਨਹੀਂ ਹੁੰਦਾ? ਉੱਥੇ ਜਾ ਕੇ ਭਾਸ਼ਣ ਕੀ ਦਿੱਤਾ ਜਾ ਰਿਹਾ, ਸਾਰੇ ਮੁਸਲਮਾਨੋਂ ਕੋ ਨਿਕਾਲ ਦਿਆ ਜਾਏਗਾ, ਆਪਕੋ ਇਹ ਦੇਣਾ ਪੜੇਗਾ, ਉਹ ਦੇਣਾ ਪੜੇਗਾ। ਮਤਲਬ ਕਿਤੇ ਵੀ ਕਲੈਰਿਟੀ ਕਰਨ ਦੀ ਬਜਾਏ ਉਹਨਾਂ ਨੂੰ ਭੜਕਾਉਣ ਦੀ। ਠੀਕ ਠੀਕ, ਇੱਕ ਮਿੰਟ, ਸਵਾਲ ਜਾ ਰਿਹਾ, ਇੱਕ ਸਵਾਲ ਦਾ ਜਵਾਬ ਦੇ ਦਿਓ। CA ਲਿਆਉਣ ਦੀ ਲੋੜ ਕਿਉਂ ਪਈ? ਮੇਰਾ ਸਵਾਲ ਹੈ, ਇਸ ਤੋਂ ਪਹਿਲਾਂ ਜਿਹੜੇ ਸ਼ਰਨਾਰਥੀ ਹੁੰਦੇ ਸੀ, ਕਿ ਉਹਨਾਂ ਨੂੰ ਪੁਰਾਣੇ ਕਾਨੂੰਨ ਦੇ ਤਹਿਤ ਨਾਗਰਿਕਤਾ ਨਹੀਂ ਮਿਲ ਸਕਦੀ ਸੀ? ਨਹੀਂ ਸੀ, ਨਹੀਂ ਹੁੰਦੀ। ਅਗਰ ਉਹ ਹੁੰਦੀ ਤੇ ਮਨਮੋਹਨ ਸਿੰਘ ਨੂੰ ਰਾਜ ਸਭਾ 'ਚ ਖੜੇ ਹੋ ਕੇ ਬੋਲਣ ਦੀ ਕੀ ਲੋੜ ਸੀ? 10 ਸਾਲ ਰਾਜ ਕਰਕੇ ਕਿਤੇ ਦਿੰਦੇ? ਨਹੀਂ, ਮਨਮੋਹਨ ਸਿੰਘ ਦਾ ਸਵਾਲ ਛੱਡੋ, ਮੈਂ ਤਾਂ ਸਵਾਲ ਪੁੱਛ ਰਿਹਾ, ਮਨਮੋਹਨ ਸਿੰਘ ਦਾ ਸਵਾਲ ਦਾ ਹੀ ਜਵਾਬ ਦੇ ਰਿਹਾ ਮੈਂ। ਉਸ ਤੋਂ ਪਹਿਲਾਂ ਸ਼ਰਨਾਰਥੀ ਨੂੰ ਨਾਗਰਿਕਤਾ ਨਹੀਂ ਮਿਲ ਸਕਦੀ ਸੀ? ਤੁਸੀਂ, ਤੁਹਾਡੀ ਗੱਲ ਦਾ ਹੀ ਮੈਂ ਜਵਾਬ ਦੇ ਰਿਹਾ। ਤੁਸੀਂ ਅਪਲਾਈ ਕਰਦੇ ਸੀਗੇ,
ਜਿੱਥੇ 70-80 ਹਜ਼ਾਰ ਸਿੱਖ ਸੀਗੇ। ਗੱਲ ਪੂਰੀ ਜੇ ਹੋਊਗੀ ਤਾਂ ਹੈ ਨਾ ਜੀ, ਇਸ ਸਵਾਲ ਕੀਤਾ ਪੂਰਾ ਜਵਾਬ ਲੈ ਲਓ। ਬੋਲੋ ਬੋਲੋ, ਅਗਰ ਉਹ ਹੋ ਸਕਦੀ ਹੁੰਦੀ ਜਿਹੜੀਆਂ ਪੁਰਾਣੀਆਂ ਇੰਨੀਆਂ ਸਰਕਾਰਾਂ ਨਿਕਲੀਆਂ ਨੇ ਉਹ ਕਰਦੀਆਂ, ਵਾਰ ਵਾਰ ਡਿਮਾਂਡ ਨਾ ਕਰਦੀਆਂ ਕਿ ਹਾਂਜੀ ਇਹ ਚੀਜ਼ ਹੋਣੀ ਚਾਹੀਦੀ ਹੈ, ਔਰ ਇੱਕ ਨੇ ਨਹੀਂ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਨੇ ਇਹ ਗੱਲ ਰੱਖੀ ਔਰ ਉਹਦਾ ਅਗਰ ਅਸੀਂ ਕੀਤਾ ਤੇ ਅਸੀਂ ਜ਼ੋਰ ਲਾ ਕੇ ਕੀਤਾ, ਡਟ ਕਰਕੇ ਕਹਿੰਦੇ ਬਲਕ ਚ ਅਸੀਂ ਕਰਨਾ ਚਾਹੁੰਦੇ ਸੀਗੇ, ਗਲਤੀ ਇਹ ਤਰਕ ਠੀਕ ਹੈ? ਨਹੀਂ ਨਹੀਂ, ਇਹ ਸਾਰਾ ਕੁਛ ਹੀ ਜਿਹੜਾ ਹੈ, ਦੇਖੋ ਜੇ ਤੁਸੀਂ ਮਿਸ ਇਨਫੋਰਮੇਸ਼ਨ ਦੇਣੀ ਹੈ ਫਿਰ ਜਿਹੜੀ ਮਰਜ਼ੀ ਦੇ ਦਿਓ। ਪਹਿਲੀ ਗੱਲ ਇਹ ਹੈ ਕਿ ਹਿੰਦੁਸਤਾਨ ਦਾ ਜਿਹੜਾ 1955 ਦਾ ਕਾਨੂੰਨ ਸੀ ਉਹਦੇ ਮੁਤਾਬਕ 1987 ਤੱਕ, ਫਿਰ ਹੋ ਗਿਆ 2004 ਤੱਕ, ਜਿਨ੍ਹਾਂ ਦਾ ਵੀ ਉਰੇ ਵਰਥ ਹੋਇਆ ਉਹਨਾਂ ਨੂੰ ਫਿਰ ਉਹਦੇ 'ਚ ਬਲਕਿ ਕੰਪਲੀਕੇਟ ਹੋਈ ਕਰੀ ਗਏ। ਉਹਦੇ ਅੰਡਰ ਜਿਹੜੇ ਬਾਹਰੋਂ ਵੀ ਆਏ ਨੇ, ਨਾਗਰਿਕਤਾ ਦੇਣ ਦਾ ਨਾਗਰਿਕਤਾ ਕਿਸੇ ਨੂੰ ਦਿੱਤੀ ਜਾ ਸਕਦੀ ਸੀ ਔਰ ਸਰਕਾਰ ਕੋਲ ਇੱਕ ਅਧਿਕਾਰ ਸੀ, ਉਹ ਬਿਨਾਂ ਕਿਸੇ ਧਰਮ ਦੇ, ਬਿਨਾਂ ਕਿਸੇ ਜਾਤ ਦੇ ਆਧਾਰ ਦੇ, ਬਿਨਾਂ ਕਿਸੇ ਵਿਸ਼ੇਸ਼ ਦੇਸ਼ ਦੇ ਆਧਾਰ ਦੇ ਉਹ ਨਾਗਰਿਕਤਾ ਦੇ ਸਕਦੀ ਸੀ। ਹੁਣ ਜੇ ਕੋਈ ਬੰਦਾ ਉਹਦੇ ਗੁੰਡਾ ਬਦਮਾਸ਼ੀ ਕਰੂਗਾ, ਆ ਕੇ ਦੇਸ਼ ਨੂੰ ਤੋੜੇਗਾ, ਉਹਨੂੰ ਨਹੀਂ ਦੇਣਗੇ ਨਾਗਰਿਕਤਾ, ਉਹ ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਇਸਾਈ ਹੋਵੇ, ਕੋਈ ਹਿੰਦੂ ਦੇ ਪੇਸ਼ ਕਿਉਂ ਨਹੀਂ ਤੋੜਨ ਦੀ ਕੋਸ਼ਿਸ਼ ਕਰੇਗਾ? ਹੋ ਸਕਦੀ ਮੈਂ ਦੋਨਾਂ ਧਰਮ ਦੇ ਚਸ਼ਮੇ ਦੇ ਜ਼ਰੀਏ ਦੇਖਣ ਦੀ ਵਜ੍ਹਾ ਕਰਕੇ ਇੰਡੀਆ ਦੀ ਡੈਮੋਕ੍ਰੇਸੀ ਨੂੰ ਨੁਕਸਾਨ, ਬਿਲਕੁਲ ਨੁਕਸਾਨ ਹੋਇਆ। ਮੈਂ ਇੱਕ ਲਾਈਨ 'ਚ ਹੋਰ ਕਹਾਂਗਾ, ਦੋ ਤਿੰਨ ਗੱਲਾਂ ਇਹ ਕਹਿਣ, ਇਹ ਜਵਾਬ ਦੇ ਦੇਣ, ਦੋਨੇ ਸਰਕਾਰਾਂ ਨੇ ਨੌਕਰੀਆਂ ਨਹੀਂ ਦਿੱਤੀਆਂ, ਰੁਜ਼ਗਾਰ ਖਤਮ ਹੋਏ, ਫਲਾਣਾ ਹੋਇਆ। ਪਹਿਲੀ ਗੱਲ, ਹਰ ਬੰਦੇ ਕੋਲ ਇਹ ਸੰਭਲ ਸੀ ਕਿ ਮੇਰੇ ਕੋਲ ਆ ਚਾਰ ਪੈਸੇ ਬਚਾਏ ਹੋਏ ਨੇ, ਇਹਨਾਂ ਨਾਲ ਮੈਂ ਕਦੇ ਬਿਮਾਰ ਹੋ ਗਿਆ, ਕਦੇ ਮੁਸੀਬਤ ਪੈ ਗਈ ਬਚਾ ਲਾਂਗਾ, ਕੰਮ ਲੈਣਾਗਾ। ਅੱਜ ਇਹਨਾਂ ਨੂੰ ਨੋਟਬੰਦੀ ਕਰਕੇ, ਉਦੋਂ ਬਾਅਦ ਆ ਬੈਂਕਾਂ ਫੇਲ ਕਰਕੇ ਉਹਦਾ ਉਹ ਸੰਭਲ ਖਤਮ ਕਰਤਾ। ਦੂਜਾ ਸੀ, ਕੋਈ ਬੰਦਾ ਤੁਰਿਆ ਜਾਂਦਾ ਸੀ, ਉਹਨੂੰ ਸਾਹਮਣੇ ਕੋਈ ਬੰਦਾ ਰਾਤ ਨੂੰ ਮਿਲ ਜਾਂਦਾ, ਉਹ ਕਹਿੰਦਾ ਚੱਲ ਭੱਜ ਕੇ ਉਹਦੇ ਨਾਲ ਰਲੀਏ, ਬੰਦਾ ਜਾ ਰਿਹਾ। ਅੱਜ ਇਹਨਾਂ ਨੇ ਉਹਦੇ ਡਰ ਪੈਦਾ ਕਰਤਾ ਵੀ ਇਹ ਮੁਸਲਮਾਨ ਨਾ ਹੋਵੇ, ਸਿੱਖ ਨਾ ਹੋਵੇ, ਇਸਾਈ ਨਾ ਹੋਵੇ, ਇਹ ਹਿੰਦੂ ਨਾ ਹੋਵੇ, ਮੈਨੂੰ ਮਾਰ ਨਾ ਦੇਵੇ। ਤੀਜਾ ਸੰਭਲ ਸੀ, ਤੀਜਾ ਸੰਭਲ ਇਹ ਸੀ ਜਿਹੜਾ ਹੁਣ ਖਤਮ ਕਰਤਾ ਸੀ ਇਹ ਰਾਹੀਂ, ਉਹ ਸੀ NRC ਰਾਹੀਂ, ਉਹ ਸੀ ਕਿ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਮੈਂ ਬੇਦੇਸ਼ਾ ਨਹੀਂ ਹੈਗਾ, ਅਤੇ ਉਹ ਵੀ ਇਹਨਾਂ ਨੇ ਖਤਮ ਕਰਤਾ। ਇਹਦੀ ਲਾਸਟ ਲਾਈਨ 'ਚ ਮੈਂ ਐਗਜ਼ਾਮਪਲ ਦਊਂਗਾ, ਇਹ ਕਹਿੰਦੇ ਨੇ ਵੀ ਨਾਗਰਿਕਤਾ ਖਤਮ ਨਹੀਂ ਹੁੰਦੀ, ਮੇਰੇ ਨਾਂ ਦੇ 4 ਸਪੈਨਿੰਗੜੇ, ਇਹਨਾਂ ਦੇ ਬਾਬੂ ਨੇ ਓਬਜੈਕਸ਼ਨ ਆਉਣਾ। ਮੈਂ ਤੁਹਾਨੂੰ ਦੱਸਦਾ, ਮੈਂ ਯੂਨੀਅਨ ਦਾ ਰਜਿਸਟਰ ਹੋਇਆ, ਨਿੱਕੀ ਜਿਹੀ ਇੱਕ ਸਪੈਨਿੰਗ ਕੋਈ ਇਹ ਮਿਸ ਹੋ ਗਿਆ, ਡਬਲੀ ਪੈ ਗਿਆ ਆਈ ਦੀ ਬਜਾਏ, ਕਹਿੰਦੇ ਗਲਤ ਹੈ, ਕਿਸੇ ਨੇ PIAR ਲਿਖਿਆ, ਕਿਸੇ ਨੇ PYAR ਲਿਖਿਆ, ਕਿਸੇ ਨੇ PIAR ਲਿਖਿਆ, ਕਿਸੇ ਨੇ PYAR ਲਿਖਿਆ, ਮੇਰਾ ਤਾਂ ਕਿਤੇ ਨਾ ਹੀ ਨਹੀਂ ਇਹਨਾਂ ਨੇ ਮੰਨਣਾ। ਸੋ ਜਿਹੜਾ ਉਰੇ, ਬਾਕੀ ਮੈਨੂੰ ਨਾਗਰਿਕਤਾ ਮਿਲੀ ਹੋਈ ਸੰਵਿਧਾਨ ਦੇ ਤੌਰ 'ਤੇ, ਇਹ ਕਹਿੰਦੇ ਨਹੀਂ ਤੂੰ ਸਾਡਾ ਸਬੂਤ ਦੇ। ਗਰਗ ਸਾਹਿਬ ਇੰਨਾ ਝੂਠ ਨਾ ਵੱਢੋ, ਤੁਹਾਡੀ ਇੱਜ਼ਤ ਕਰਦੇ, ਇੰਨਾ ਝੂਠ ਨਾ ਵੱਢੋ, ਇੱਥੇ ਬਹਿ ਕੇ ਝੂਠ ਨਾ ਵੱਢੋ, ਤੁਸੀਂ ਇੰਨਾ ਝੂਠ ਨਾ ਵੱਢੋ, ਸਮਾਪਤ ਕਰ ਲਾ। ਮੈਨੂੰ 2003 ਗੱਲ ਕਹੀ ਆ, ਉਹਦੇ ਵਿੱਚ ਤਰਕ ਆ, ਤੁਸੀਂ ਚੈੱਕ ਕਰਨੇ ਆ, ਪਰ ਇੱਕ ਡਰ ਵਿੱਚੋਂ ਨਿਕਲੀ ਹੋਈ ਗੱਲ ਹੈ। ਤੇ ਜਦੋਂ ਭਾਰਤ ਦੇ ਵਿੱਚ ਡਰ ਹੋਵੇਗਾ ਤਾਂ ਡੈਮੋਕ੍ਰੇਸੀ ਨੂੰ ਖਤਰਾ ਹੋਵੇਗਾ, ਡੈਮੋਕ੍ਰੇਸੀ ਨੂੰ ਨੁਕਸਾਨ ਹੋਵੇਗਾ। ਆਹ ਮੇਰੇ ਕੋਲ ਸਾਰਾ ਪਿਆ ਚਾਰਟ, ਜਿਹੜਾ ਇਹ ਰਿਪੋਰਟ ਪੇਸ਼ ਹੋਈ ਆ ਉਹ ਤੁਸੀਂ ਵੀ ਸਾਰੇ ਪੜ੍ਹਿਓ, ਗੂਗਲ ਤੋਂ ਇੰਟਰਨੈਟ ਦੇ ਜ਼ਰੀਏ ਡਾਊਨਲੋਡ ਕਰ ਸਕਦੇ ਹੋ, ਤੁਸੀਂ ਡਾਊਨਲੋਡ ਕਰਕੇ ਇਹ ਰਿਪੋਰਟ ਪੜ੍ਹਿਓ। ਇਹਦੇ ਵਿੱਚ 60 ਤਰ੍ਹਾਂ ਦੇ ਪੈਰਾਮੀਟਰ ਹੈਗੇ ਆ, ਉਹ 'ਚ ਪੁਆਇੰਟ ਵਾਈਜ਼ ਸਭ ਕੁਝ ਦੱਸਿਆ ਗਿਆ ਕਿ ਕਿੱਥੇ ਕਿੱਥੇ ਸਾਨੂੰ ਨੁਕਸਾਨ ਹੋ ਰਿਹਾ, ਅਤੇ ਸਾਰਿਆਂ ਨੂੰ ਰਲ ਕੇ ਆ ਜਿਹੜਾ ਸਵਾਲ ਪੁੱਛਣਾ ਚਾਹੀਦਾ, ਦੱਸ ਕਿਉਂ ਹੋਇਆ ਲੋਕਤੰਤਰ ਨੁਕਸਾਨ, ਅਸੀਂ ਤਾਂ ਕਿਉਂ ਪੁੱਛਾਂਗੇ, ਬਤਾ ਜੇ ਕਾਫਲਾ ਲੁਟਾ ਕਿਉਂ। ਬਹੁਤ ਧੰਨਵਾਦ।